फिर जावे ता जावे सादा सिक्की से दसदा जावे फिर जावे ता जावे सादा सिक्की से दसदा जावे मन गुरु सीन सहज सुभाष गुरु जन्म मरण रुक जाए वह सिंह संबंधी आसों पुरसों चटिया जन्म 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 दी कटिया वाहेगुरु साहेब जीओ कवित पिशावर में पार्त सी काबल में कुंद साम साध बेले सिंध जैसी पखर में पान है मक्के विच माणक सी मदीने में मोती सोहा लंका विच लाल सी रामेश्वर रतान है पूर्व में पूर्ण के चंद सी विराज रही उत्तर में उजल सो हंस जो महान है पश्चिम में पारे जैसी उजल अनूप कही दक्षिण में दामनी सी कीरत बखान है कवित पिशावर में पार्थ सी वाहिगुरु जी का खालसा वाहिगुरु साहब संगत जी अज सतगुरु ग्रंथ साहब जी नु गुरपा गद्दी दा गुरपुरब है इस करके सतगुरु कलगी धर जी ने जिवें श्री ग्रंथ साहब नु दसों सूपां विच गुरपा गद्दी ते स्थापन कीता है ओह प्रसंग संगतां सुनो कवित पिशावर में पार्थ सी सतगुरु गोविंद महाराज जी ने जिन्हां नु गुरपा गद्दी बख्शी है साहिब श्री गुरु ग्रंथ साहब जी ने सतगुरु दसवें पातशाह की महिमा पिछावर विच महाराज जी पारस जिवें अठा धन छो के सोना बनाउंदा ही जी उज्जल महाराज की महिमा है चाहे मजमा नू चाहे वर्णा नू सारिया नू गुरसिखी का दान देने वाले सतगुरु जी की काबल में कुंद साम देश के विच जिवे कुंद बारह मनी का सोना हुंदा है श्री उज्जल महाराज की महिमा है साध बेले सिंध जैसी साध बेले समुंदर वर्गी महाराज की महिमा है उज्जल पखर में पान है पखर पखर रोगी की पान सूरज वर्गी महाराज की महिमा चमक रही है मक्के विच माणक सी महाराज की मक्के विच महिमा माणक जैसी जो औरंगजेब नू महाराज साहब जी ने अगे ला के लिया है मदीने में मोती सोहर मोती उचित सो ले महाराज की महिमा सोरी गुरु कलगी धर जी की लंका विच लाल सी लंका विच भविख महाराज भगत लाल श्रीखी उज्जल महाराज की महिमा कर रहे हैं रामेश्वर रतान है रामेश्वर जिसे रामचंद्र ने कोल बने लंका नू जांदे ओ ते रतन वर्गी महाराज की महिमा पूर्व में पूर्ण के चंद सी विराज रही पूर्व के इलाके में पूर्णमासी का चंद्रमा होता है जो सत्य पातशाह गुरु गोविंद सिंह साहब की महिमा विराज रही है उत्तर में उज्जल सो हंस जो महान है पहाड़ के इलाके से उज्जल हंस भी नहीं आई महाराज कितनी विराज रही है पश्चिम में पारे जैसी पश्चिम के इलाके में पारे भी नहीं आई उज्जल विराज उज्जल अनूप कही महाराज जी उज्जल महिमा कही दी है दक्षिण में दामनी सी दक्षिण के इलाके में बिजली का चमकावा चमक रही है महाराज जी महिमा
ਕਿਰਤ ਬਸਾਨ ਹੈ। ਇਸ ਮਹਾਰਾਜ ਜੀ ਮਹਿਮਾ ਦੇ ਕਹੀ ਦੱਖਣ ਦੇ ਇਲਾਕੇ ਦੇ ਕਹਿੰਦੇ ਹਨ। ਮਾਲਵੇ ਮੈਂ ਮੱਖਣ ਸੀ, ਮਾਲਵੇ ਦੇ ਇਲਾਕੇ ਜਿਵੇਂ ਮੱਖਣ ਹੁੰਦਾ ਹੈ ਉਜਲ ਤੇ ਨਿਰਮਲ ਅਤੇ ਪਵਿੱਤਰ, ਇਸ ਤਰ੍ਹਾਂ ਦੀ ਮਹਾਰਾਜ ਦੀ ਮਹਿਮਾ ਹੈ। ਵਾਬੇ ਕਹੀ ਦੂਧ ਜੈਸੀ, ਵਾਬੇ ਜੀ ਦੁੱਧ ਵਰਗੀ ਉਜਲ ਮਹਾਰਾਜ ਦੀ ਮਹਿਮਾ ਕਹੀ ਦੀ ਹੈ। ਮਾਝੇ ਵਿੱਚ ਮਣੀਆਂ ਸੀ ਕਰੇ ਪ੍ਰਕਾਸ਼ ਹੈ, ਮਾਝੇ ਵਿੱਚ ਗੋਬਿੰਦ ਸਿੰਘ ਸਾਹਿਬ ਦੀ ਮਹਿਮਾ ਜੋ ਮਣੀਆਂ ਚਮਕਾਰਾ ਦੁਨੀਆਂ ਪ੍ਰਕਾਸ਼ ਕਰ ਰਹੀ ਹੈ। ਕੋਠੋ ਹਾਰ ਪੰਨਾ ਹੀਰਾ ਜੈਸੀ, ਕੋਠੋ ਹਾਰ ਦੇ ਲਾਗੇ ਜੋ ਪੰਨੇ ਤੇ ਹੀਰੇ ਹੁੰਦੇ ਹੈ, ਕੀਮਤੀ ਇਸ ਤਰ੍ਹਾਂ ਦੀ ਹੈ। ਇਹ ਚਮਕ ਸੋ ਦਾ ਪ੍ਰਕਾਸ਼ ਦੇ ਰਹੀ ਹੈ। ਸਾਤੋ ਦੀਪ ਦੀਪ ਜੈਸੀ, ਸੱਤਾ ਦੀਪਾਂ ਵਿੱਚ ਦੀਪ ਪ੍ਰਕਾਸ਼ ਜੈਸੀ ਦੀਆ ਜਿਵੇਂ ਪ੍ਰਕਾਸ਼ ਦਾ ਹੁੰਦਾ। ਸੋਭਾ ਸੁਖ ਰਾਸ ਹੈ, ਸਭਨੋਂ ਦੀ ਐਸੀ ਮਹਿਮਾ ਹੈ। ਨਵ ਖੰਡ ਨਦੀ ਸਮ, ਨਵਾਂ ਖੰਡਾਂ ਚ ਜੇ ਨਦੀਆਂ ਦੀ ਨਿਆਈ ਮਹਾਰਾਜ ਦੀ ਮਹਿਮਾ ਫੈਲ ਰਹੀ ਹੈ। ਗੰਗਾ ਵਿੱਚ ਗੰਗ ਜੈਸੀ, ਗੰਗਾ ਵਿੱਚ ਗੰਗਾ ਜੈਸੀ ਉਜਲ ਮਹਾਰਾਜ ਦੀ ਮਹਿਮਾ ਹੈ। ਸੁਦਾ ਸਾਰ ਸੁਦਾ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਅੰਮ੍ਰਿਤ ਸ਼ਰੀਕੀ ਮਹਿਮਾ ਹੈ ਮਹਾਰਾਜ ਜੀ। ਸੁਣਾਵਾ ਜਦ ਵਾਸ ਹੈ, ਸਾਰੇ ਜਿਹੜੇ ਵਸਣ ਵਾਲੇ ਮਹਾਰਾਜ ਦੀ ਮਹਿਮਾ ਸੁਣਾ ਰਹੇ ਹਨ। ਸੋਤ ਬ੍ਰਹਿਮੰਡ ਫੈਲੀ ਲਾਟ ਨਿਰਧੂਮ ਜੈਸੇ, ਨਿਰਧੂਮ ਲਾਟ ਹੁੰਦੀ ਅੱਗ ਦੀ ਇਸ ਤਰ੍ਹਾਂ ਦੀ ਚਮਕਾਰੀ ਪ੍ਰਕਾਸ਼ ਰਹੀ ਹੈ। ਗੁਰ ਦਸ਼ਮੇਸ਼ ਜੀ ਦੀ ਕੀਰਤ ਅਨਾਸ ਹੈ, ਸਾਹਿਬ ਦੀ ਮਹਿਮਾ ਜਿਹੜੀ ਨਾਸ ਤੋਂ ਹੈ ਤਾਂ ਵਿਨਾਸ਼ੀ ਰਹਿਣ ਵਾਲੀ ਹੈ। ਐਸੀ ਮਹਿਮਾ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੈ। ਦੋਹਰਾ ਸ੍ਰੀ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲੀ ਘਰ ਮਹਾਰਾਜ, ਦਰਸ਼ਨ ਤੋਂ ਬਲਿਹਾਰ ਤੋਂ ਬਲਿਹਾਰ ਕੁਰਬਾਨ ਜਾਈਏ, ਨਾਮ ਰੰਗ ਮਨ ਮਗਨ ਹੋ, ਗੁਰੂ ਆਪਦੇ ਨਾਮ ਦੇ ਪ੍ਰੇਮ ਚ ਮਨ ਮਸਤ ਹੋ ਜਾਵੇ। ਦੇਖੋ ਸਦਾ ਦਿਦਾਰ, ਆਪਦੇ ਹਰ ਪਾਤਸ਼ਾਹ ਦਰਸ਼ਨ ਵੇਖਦੇ ਰਹੀਏ। ਦੋਹਰਾ ਨਿਰੰਕਾਰ ਆਕਾਰ ਕਰ, ਮਹਾਰਾਜ ਨਿਰੰਕਾਰ ਅਕਾਲ ਪੁਰਖ ਨੇ ਆਪ ਹੀ ਆਕਾਰ ਧਾਰ ਕੇ ਸਤਿਗੁਰ ਨਾਨਕ ਰੂਪ ਮਹਾਰਾਜ ਪ੍ਰਗਟ ਹੋਏ। ਜਗ ਤਾਰਨ ਨਿਜ ਰੂਪ ਤੇ ਤਾਰਨ ਵਾਸਤੇ ਆਪਦੇ ਸਰੂਪ ਵਿੱਚੋਂ ਮਹਾਰਾਜ ਨੇ ਸਤ ਚਿੱਤ ਆਨੰਦ ਭੂਪ, ਜੋ ਸਤਿਗੁਰੂ ਪਾਤਸ਼ਾਹ ਰੂਪ ਮਹਾਰਾਜ ਗੁਰੂ ਨਾਨਕ ਸਾਹਿਬ ਰੂਪ ਹੋਏ। ਸਦਾ ਸਦਾ ਕਲਿਆਣ ਹਿਤ ਜੀਆਂ ਦੀ ਮੁਕਤੀ ਵਾਸਤੇ, ਬਾਦਲ ਜਿਉਂ ਬਰਖਾ ਬਰਖਾ ਹੁੰਦੀ ਹੈ, ਗੁਰੂ ਸਾਹਿਬ ਬਾਣੀ ਦੀ ਵਰਖਾ ਕੀਤੀ ਸਨ ਗੁਰੂ ਨਾਨਕ ਦੇਵ ਜੀ ਨੇ। ਅੰਮ੍ਰਿਤ ਬਾਣੀ ਉਚਰੀ, ਵਾਲੀ ਅੰਮ੍ਰਿਤ ਨੂੰ ਬਾਣੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ। ਮੁਕਤ ਹੇਤ ਸਮਦਾਰ ਕਰਨ ਵਾਸਤੇ ਸੱਚੇ ਪਾਤਸ਼ਾਹ ਨੇ ਵੇਦ ਸ਼ਾਸਤਰ ਕੋ ਗਿਆਨ, ਜੋ ਸ਼ਾਸਤਰਾਂ ਦੀ ਗਿਆਨ ਸੀ, ਬਾਣੀ ਕੂਪ ਪਛਾਣ, ਖੂਹ ਦਾ ਪਾਣੀ ਹੁੰਦਾ ਇਸ ਪ੍ਰਕਾਰ ਦਾ ਜਾਣਨਾ ਕਰੋ। ਬਿਨਾਂ ਯਤਨ ਪ੍ਰਾਪਤ ਨਹੀਂ, ਉਹ ਬਿਨਾਂ ਯਤਨ ਕਰਿਆ ਪ੍ਰਾਪਤ ਨਹੀਂ ਹੋ ਸਕਦਾ। ਜਾਤ ਨਾ ਸਭ ਕੋ ਦਾਨ, ਸਾਰੀਆਂ ਜਾਤਾਂ ਨੂੰ ਦਾਨ ਨਹੀਂ ਸੀ ਹੋ ਸਕਦਾ। ਸੂਤਰਾਂ ਨੂੰ ਅਤੇ ਕਿਹੋ ਵਰਨਾਂ ਦੀਆਂ ਇਸਤਰੀਆਂ ਨੂੰ ਉਹਨੂੰ ਆਗਿਆ ਹੀ ਨਹੀਂ ਸੀ ਵੇਦ ਸ਼ਾਸਤਰ ਦੇ ਗਿਆਨ ਦੀ। ਗੁਰਬਾਣੀ ਉਪਦੇਸ਼ ਜੋ ਸਤਿਗੁਰੂ ਸਾਹਿਬ ਜੀ ਨੇ ਬਾਣੀ ਦਾ ਉਪਦੇਸ਼ ਦਿੱਤਾ ਹੈ, ਸਭ ਕੋ ਸਾਂਝਾ ਹੋਏ, ਸਾਂਝਾ ਮਹਾਰਾਜ ਦਾ ਉਚਾਰਨ ਹੋਇਆ ਹੈ। ਪ੍ਰਾਪਤ ਸੁਗਮ ਜਲ ਵੇਦ ਤੋਂ, ਪ੍ਰਾਪਤ ਹੋਣ ਵਾਲਾ ਸੁਖਾਇਆ ਬੱਦਲ ਦੇ ਜਲ ਦੀ ਨਿਆਈ। ਜਾਤ ਅਜਾਤ ਸਭ ਕੋ, ਜਾਤ ਜਾਤ ਕੋਈ ਚੰਗੀ ਜਾਤ ਦਾ ਹੋਵੇ, ਨੀਵੀਂ ਜਾਤ ਦਾ ਹੋਵੇ, ਜਾਤ ਅਜਾਤ ਜਪੇ ਜਨ ਕੋਏ, ਜੋ ਜਾਤੇ ਚੁਸਤੀ ਜਤ ਹੋਏ। ਵੇਦ ਕਰਮ ਮੈਂ ਬੰਦ ਕਰ, ਕਰਮਾਂ ਵਿੱਚ ਬੰਦ ਅਸੀਂ ਜਾਂ ਸੁੱਤੀ ਕਰਮਾਂ ਨੂੰ ਕਹਿੰਦੀ ਹੈ। ਨਰਕ ਸੁਰਗ ਕੋ ਬੀਜ, ਨਰਕ ਦੇ ਜਮੇ ਮਰਨ ਦਾ ਬੀਜ ਹੈ, ਪਾਪ ਤੇ ਪੁੰਨ ਜਿਹੜੇ ਹਨ। ਨਾਨਾ ਕਹੀ ਉਪਾਸ਼ਨਾ, ਹਜ਼ਾਰ ਸੁੱਤੀ ਦੀ ਨਾਨਾ ਕਹਿੰਦੀ ਉਪਾਸ਼ਨਾ ਹੀ ਦੱਸੀ ਹੈ। ਗਿਆਨ ਅਹੰ ਸੰਗ ਸੀਜ, ਜਿਹੜਾ ਗਿਆਨ ਹੋਮੇ ਦੇ ਸੰਗ, ਅਹੰ ਗੁਰੂ ਦਸਵੀਂ ਵਾਲਾ ਗਿਆਨ ਹੈ, ਹਉਮੈ ਤੋਂ ਰਹਿਤ ਗਿਆਨ ਨਹੀਂ ਹੈ। ਸਤਿਗੁਰ ਕਰਮ ਛੁਡਾਏ ਕੇ, ਸਾਰੇ ਕਰਮ ਕਾਂਡ ਛੁਡਾ ਦਿੱਤੇ,
दान दिया सतनाम दान सके कारण बख्शिया है एक तेक गोविंद की लक्ष्मी दसिया है नाना त्यागो काम जो काम ने सारिया छो हजूर का हुक्म है नामी ने चित जोड़ना नाम बारे चित जोड़ना है भगत दई अविरहान ऐसी सके कारण सुंदर अहं त्याग ब्रह्म ज्ञान पे छड़ करके ब्रह्म ज्ञान की प्राप्ति करनी है अंतर बाहर राम अंदर बार परमेश्वरी आप गया था अपना कहे कृपा दान की सरनी पे पाणा मनन आप ताज बाणी के पाने में मनो तो हंकार छेदो निर्गुण सरगुण एक है परमेश्वर निर्गुण सरगुण हर हर मेरा प्रीत नाम वाहे गुरु मैं प्रीति लौना करो सांझा सर्व विवेक सांझा ज्ञान गुरु साहब जी ने बख्शिया मोहरा हिंदू माना वेद को वेद मानते हैं तुर्क सो पढ़ाए कुरान मुसलमान कुरान नहीं पढ़ते हैं ईसाई अंजील पढ़ ईसाई जो अंजील पढ़ते हैं सांझा कोई न जान तुर्क सांझा किसी का कोई उद्देश नहीं मुसलमाना नु कुरान विच है वेदा च हिंदुआ नु है ईसाइया नु अजील विच है सब को सांझी सिख दा जेड़ा सारे नु सांझी सिखिया दे सके गुरबाणी विद तार सारी बाणी ने मारा सब प्रगट कीती है वेद पाख न है मजहब को नहीं रखिया किसी प्रकार दा पाख नहीं रखिया वरना शर्मा दे मजहबां दा सब को नाम जपाल सारे नु मारा सब नाम जपाना कीता है गुरु नानक उपकार कर उपकार किया संसार के सांझा सब उपदेश पातशाह बख्शिया है जाप वाले कोई जाप कर लवे काल के मिटाए कले काल के कलेश विद्यार्थ सब मिट जाते उन्होंने गुरु अंगद कृपा करी इस दुनिया स्वरूप धार के गुरु अंगद साहब स्वरूप धार के मारे कृपा की गुरबाणी प्रकाश गुरबाणी का प्रकाश कीता मारे संसार विच अखर गुरमुखी प्रचार कर प्रचार कीता गुरु अंगद साहब महाराज ने या सब न होला करके उत्साह पैदा किया गुरु अमर बाणी रची दर्शन बाणी रची खंड पखंड दसाल खंडन किया किसी का सदा उतारी नहीं बह चुकला करे संसारा जो पखंडा ने खंडन किया महाराज जी ने सेवा भाव गुरदेव को सेवा भाव करना प्रेम ने सेवा करनी जो गुरुदेव जी की नाम जपाए अकाल नाम जपाना किया महाराज ने रामदास गुर प्रेम को रामदास चौथे स्वरूप प्रेम के पाई गुरबाणी बख्यान गुरबाणी की बड़ी प्रेम कसूर किया महाराज साहब जी ने जिसको नाम ते आई है नाम में ध्यान करिए गुरु भगवान काल गुरु अकाल मिल जाये चौथे पातशाह ने पवित्र उपदेश किया बाणी च श्री गुरु अर्जन देव ने अर्जुन देव महाराज साहब सत्य पातशाह जी ने हर उपकार को तहार करने मारन दिल चारिया संगत के तरबे नमित वास्ते बाणी गुरु उचार साहब जी की बाणी मारन उचारना की गोइंदवाल में जाए कर गोइंदवाल साहब जा करके सत्य पातशाह जी ने आन पोथियां सो भाई मोहन के पासो लिया चार गुरु बाणी रची संगरों की बाणी इकत्र करके रचना की सर्व साहित मन हो सत्कार महाराज साहब जी ने होके
श्री ग्रंथ साहिब भयो नारायण प्रगट कीते श्री गुरुदास साहब ने पासे सज्जन लिखाणा कीता भीड बंद स्थापन करी महाराज का शुरू बन करके स्थापन कीता हर मंदिर सुख रास हरिमंदर साहब जो सुखों की औधी है अमृतसर में राजपाल अमृतसर विच नारायण स्वरूप रचना कीता 1661 विक्रमी विच महाराज जी ने भादरों सुद एकम शनि भादरों की स्थिति चानंदा तक भी एकम दिन एकम से तुम भादरों की चानन भी शब्द को पाठ भाई बुद्धे साहब ग्रंथी बना के पहले दिन प्रकाश करके मेरे शब्द का पाठ सुनियो संतां कारज आप ही ये हुकुम आया संतां के कारज आप खुले हर कम करावण आया राम केहो आयो मुखवार मुखवार महाराज जी पहले दिन हरिमंदर साहब जो प्रकाश कीते श्री मुखवास आया बन्नो जी एक बीड लिख बन्नो ने श्री ग्रंथ साहब का इशारा किया लिखी बीड बहुत लिखी जग पाठ जग दे के तक के जो कितक बाणी मिली उन्हें शब्द होर बहते लिख ले भाई बन्नो ने तेरे गुर हर गोबिंद जी मारे गए बीड भाई साडे स्वरूप के नाम लाउनी तेरे को लिखी रहे वो बन्नो दिया बीड़ा मशहूर हो श्री गुरु हर गोबिंद जी मेरी पार्वती जी के मालिक ने नौ धुन दई चढ़ा चढ़ावा कीतिया पहले माए की वार च इसे तरह डोरी की दूजी वार च आशा की वार विच गूंजी की पहली वार विच बढ़ास की वार विच इसे प्रकार नाल असा रामकली की वार विच सारग की वार विच मनार की वार चिकांडे की वार च नौ तरह उचारना कीतिया पाठ चलायो जगत में जगत पाठ की मर्यादा छेवे पातशाह चलाना की मर्यादा गुर भाई मर्यादा भाई पहला पंजे पातशाह का पाठ किया फिर माता गंगा जी का किया फिर भाई बुढ़ा साहब का किया फिर भाई गुरदास साहब का हज कराया बोहरा छेवे गुर श्री ग्रंथ जी श्री ग्रंथ साहब जी दे पर करतारो डोली मारे गए है जंग करने वास्ते गुरु सर मना जाना सी ओने वड्डे साहब जादे कोले बाबे गुरुते कोले भेजना कीता बीबी चंद अद्दा लिखियो बीबी चंद अद्दा लिखिया सी रही सेव विचकार सेवा रह गई सी हुण तक ओ बीबी चंद सुरखों नगर में बिलावल पूरा होया है निरपकन्या के कारण इतने तक बीड़ी है बन्नो की बीड़ा जोई जिन्हें भाई बन्नो दिया बीड़ा सामे होया बहुत विस्तार विच दुश्मन विच आ गई है संगत पड़ा है प्रेम कर प्रेम कर पढ़ दिया हमने पानी गौर कर पार पानी गुरु काल पुरुष की जो है गुरु हर राय प्रेम कर हर साहब जी ने प्रेम धार के गुरबाणी कर पाठ गुरबाणी का पाठ कर दिया है होके उल्टाई पुत्र जब राम राम उल्टाती निकी मुसलमान की सा देवी नानकी कहता त्याग दियो लख साठ मूर्खताई है भी समझ करके गुरु नानक की बाणी उल्टाई है छड़का मारा राम राजे ताई पलंग विराजे एक दिन पलंग के विराजे हुए सब सतमे पातशाह बाणी गाल करके पहले आए मारा ब्राजे जान के फिर पूरे बैठ के लागे गाउन खेती जागे अदबहत बहुत खेती जागे गुरु हरदास साहब जी गोडे चोट तो खाए गोडे विच उस वक्त बाही तो चोट लगी जो किरत बासन ठीक करी सच्चे बासन क्या जी असि बाणी वाल भी रखांगे होर कौन रखेगा गुरबाणी जिन पहने तारा जानो सो नहीं सिख हमारा सिखा ने पूछा महाराज बाणी तो पढ़ रहे हैं पर सानू सच्चे पातशाह अर्थ के विच अनुसार जीवन नहीं साडा ओरी बात सुधरी जी ने कहा जो किरत बासन ठीक करी इशारे ने देखा जो किरत बासन ठीक करी
इस प्रकार के उदय भांडे दिया ठीकरियां चमकार चमकार भांडे दिया होंदियां जिस वक्त बदल पै के हटिया महाराज जी ने जाके उन्होंने खाने की चमकार मार दिया फिर तो नित नेमिया जेडे बाणी पढ़ोंगे जमते ले उबार चमकया है ना इस संदे भांडे भी फीकरी चो ऐ जमा तो छुटकारा करा दे बाणी चमके अंदरों ये दृष्टान गुरु साहिब जी दिता गुरु हर कृष्ण प्रेम ते साहिब जी प्रेम दे नाल वाणी को नित नेम गुरु हर कृष्ण साहिब मारा करया कर दे मंजी के पावे टले मंजी साहिब दे पावे इन्ने नरम हो गए मारा साहिब दे पाठ कर रहे तो सुई मोम ज्यों के रखना किते बुरियाई दे कौन माल होंगे सुई पावे दे नाल लाके मोम बाबू नर होके बिचे करके लोगी बाणी को गोर आख ही इस प्रकार बाणी नु गुरु साहब जी कहंदे हन जगत हेत कल्याण ये जग भी कल्याण वास्ते उच्चारण करदे हन जो मन्ने सो मुक्त हो पुरुष मुक्त हो जाणगे नेक देह अब महान गुरबाणी नेक देवेगी नेक बहादुर सतगुरु नेक बहादुर साहब नौवे पाद ਬਾਣੀ ਰਾਜ ਵੈਰਾਗ ਬਾਣੀ ਸੱਚੇ ਪਾਤਸ਼ਾਹ ਨੇ ਉਚਾਰਨ ਕੀਤੀ ਸਾਹਿਬ ਇਹ ਤਨ ਮਿੱਥਿਆ ਜਾਨੋ ਸ਼ਬਦ ਬਹੁਤ ਰਾਜਨ ਦਿਖੇ ਸ਼ਬਦ ਉਚਾਰਨ ਕੀਤੇ ਭੋਗ ਸਲੋਕ ਕੇ ਲਾਗ ਸਲੋਕ ਭੋਗ ਦੇ ਲਾਗ ਦੇ ਸਮਝਣੇ ਗੁਰ ਪੰਚਮ ਕੀ ਬੀੜ ਜੋ ਜਿਹੜਾ ਸਰੂਪ ਰਚਿਆ ਹੋਇਆ ਹੈ ਧੀਰ ਮਲ ਕੇ ਪਾਸ ਕਰਤਾਰ ਪੁਰ ਜਾਵੇ ਵਾਚ ਰਹੀ ਨੌਵੇਂ ਗੁਰ ਵਾਪਸ ਕਰੀ ਨੌਵੇਂ ਪਾਤਸ਼ਾਹ ਨੇ ਵਾਪਸ ਕਰਤੀ ਜੋ ਭਾਈ ਮੱਖਣ ਸ਼ਾਹ ਨੇ ਇਹਦੇ ਪਾਸੋਂ ਖੋ ਲਿਆਂਦੀ ਸੀ ਰਾਤੀ ਨਦੀ ਬਿਆਸ ਉਸਥਾਪਨ ਕਰ ਦਿੱਤੀ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜੰਗ ਅਦਿਤ ਤਰਨੀ ਜੰਗ ਮਾਰਾ ਕਰਦੇ ਰਹੇ ਬਹੁਤ ਲਾਜ ਰੱਖੀ ਹਿੰਦਵਾਨ ਕੀ ਇਸ ਨੇ ਵੀ ਲਾਜ ਰੱਖਿਆ ਕੀਤੀ ਸਤਿਗੁਰੂ ਜੀ ਨੇ ਜੁਲਮ ਤੁਰਕ ਹਰ ਦੀਪ ਉਹਨਾਂ ਨੂੰ ਨਾਸ਼ ਕਰ ਦਿੱਤਾ ਦਮ ਦਮ ਗੁਰਜਵੀ ਗੁਰੂ ਕਾਸ਼ੀ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਏ ਸਿੰਘਨ ਬੇਨਤੀ ਭਾਗ ਕੇ ਬੇਨਤੀ ਕੀਤੀ ਅਰਥ ਕਰਾ ਦੋ ਕਿਰਪਾ ਕਰ ਅਰਥ ਕਿਰਪਾ ਕਰਕੇ ਕਰਾਓ ਸਾਨੂੰ ਗੁਰੂ ਗ੍ਰੰਥ ਅਭਿਲਾਸਾਹ ਦੇ ਅਰਥੋਂ ਸੁਣਨ ਦੀ ਸਾਡੇ ਅਭਿਲਾਖਾ ਇੱਛਾ ਹੈ ਹੁਣ ਬੇਨਤੀ ਪ੍ਰਭ ਮੰਗਿਓ ਬੇਨਤੀ ਸਿੱਖਾਂ ਦੀ ਮਹਾਰਾਜ ਮੰਗਣਾ ਕੀਤਾ ਧੀਰ ਮੱਲ ਕੇ ਤੀਰ ਗੁਰੂ ਗ੍ਰੰਥ ਸਾਹਿਬ ਜੀ ਨੌਵੇਂ ਪਾਤਸ਼ਾਹ ਦੀ ਬਾਣੀ ਪੜਾਵਾਂਗੇ ਨਾਲੇ ਬਸ ਸੰਗਤਾਂ ਨੂੰ ਅਰਥ ਸੁਣਾਵਾਂਗੇ ਪਾਸੋਂ ਮੰਗਵਾਇਆ ਗੁਰੂ ਗ੍ਰੰਥ ਤੇ ਸਹਿੰਦੀਓ ਗੁਰੂ ਗ੍ਰੰਥ ਸਾਹਿਬ ਜੀ ਦਿੱਤੇ ਨਾ ਧੀਰ ਮੱਲ ਨੇ ਦਵਾਸ ਧਰੀ ਔਰ ਪੀਰ ਬਹੁਤ ਸਾਰੀ ਬੈਰ ਦੀ ਪੀੜ ਅੰਦਰ ਚ ਧਾਰਨ ਕੀਤੀ ਬੋਹਰਾ ਦਸਵੇਂ ਗੁਰੂ ਕਹਾਵਤ ਉਹਨੇ ਗਰਤ ਮਾਰੀ ਕਿ ਜੋ ਦਸਵੇਂ ਪਾਤਸ਼ਾਹ ਗੁਰੂ ਕਹਾਉਂਦੇ ਹਨ ਆਪੇ ਰਚੈ ਸੁਜਾਨ ਪੰਜਵੇਂ ਪਾਤਸ਼ਾਹ ਨੇ ਆਪ ਰਚਿਆ ਆਪ ਕਿਉਂ ਨੀ ਦੱਸ ਲੂਗੇ ਅੰਤਰਜਾਮੀ ਜੇ ਹੋਣਗੇ ਜਿਉਂ ਗੁਰੇ ਅਰਜਨ ਲਿਖੀ ਹੈ ਲਿਖਾਉਣਾ ਕੀਤੀ ਹੈ ਸਰਬ ਕਲਾ ਸੁਖ ਦਾਨ ਉਹਨਾਂ ਦੀ ਗੁਰਿਆਈ ਦੇ ਮਾਲਕ ਦਸਵੇਂ ਸਰੂਪ ਚ ਹੈ ਸਰਬ ਕਲਾ ਸੁਖਦਾਨ ਸਾਰੀਆਂ ਕਲਾ ਵਾਲੇ ਜੇ ਹਨ ਗੁਣ ਗੁਰ ਸਿੰਘਨ ਤੇ ਸਭ ਸਿੰਘਾਂ ਤੋਂ ਜਵਾਬ ਧੀਰ ਮੱਲ ਦਾ ਸੁਣ ਕੇ ਸੱਚੇ ਪਾਤਸ਼ਾਹ ਨੇ ਅਤੇ ਗਰਭ ਤੇ ਸਜਾਨ ਬਾਲਾ ਮਾਨ ਧੀਰ ਮੱਲ ਦਾ ਜਾਣ ਕੇ ਹੱਸ ਪਏ ਬੰਨੋ ਕੀ ਬੀੜਾਂ ਬਹੁਤ ਬਹੁਤ ਸਾਰੀਆਂ ਸਮਝੀਆਂ ਨਹੀਂ ਮੰਗਾਵਨ ਮਹਾਰਾਜ ਜੀ ਨੂੰ ਮੰਗਾਉਣਾ ਨੀ ਕੀਤੀ ਕੋਈ ਬੀੜ ਵੀ ਕੰਠੋਂ ਹੀ ਉਚਰਾਇਆ ਮਹਾਰਾਜ ਜੀ ਦੇ ਕੰਠੋਂ ਹੀ ਉਚਾਰਨ ਕਰਾਂਗੇ ਧੀਰ ਮੱਲ ਦੀ ਜਿਹੜੀ ਗੱਲ ਹੈ ਚੰਗਾ ਸਫਲੀ ਹੋਵੇ ਅਸੀਂ ਕੰਠੋਂ ਹੀ ਉਚਾਰਨ ਕਰਾਂਗੇ
सारी बाणी आप, सारी बाणी आप ही कंठो उचारांगे बचन के। सर्व कला समरथ गुर, सारिया कला जो समरथों में प्रगट करो प्रताप, संसार अंदर आप में दसम गुरु मणि सिंह को पाशन भाई मणि सिंह जी के ताई बोले सहज सुभाय। मणि सिंह जी 13 साल की उम्र थी उदो जो माताओं के नाल दिल्ली के बवने साहब पुजे हमें। देखो भाई अरदास कर, भाई मणि सिंह जी लिखो अरदास करके श्री अकाल सहाय, श्री अकाल पुरख की सहाय को लिखो तुसी साहब तहान गुर होए कर, साहब तहान हो के बैठ एकांत लिखाय, बैठ के बवने साहब मारे लिखाना किता। मणि सिंह जी लिखता है, भाई मणि सिंह साहब जी लिखते हैं गुरु अला गुरु साहब मारा उतार दे है। क्यों गुरु ग्रंथ तैयार कर, जी मारन तैयार किया श्री दमदम खास, गुरु की कंसी च खास आपने नौवे गुर की चढ़ती, नौवे पैसा की जेडी बाणी सी धीर मन ने ईर्खा की चार मुक्ति महाराज ने बाणी सतगुर रास, बाणी महाराज नौ पातशाह की चार मुक्ति बल होवा बंधन छुटे। एक दोरा आत्मी वालों पाया गुरु तेग बहादुर साहब ने पूछा सी के महाराज साहब के पासों को लियाओ बल छुट को बंधन परे कछु न हो तो पाए, कौ नानका वो घर गाजे हो सहाय। कोला उत्तर इतने मणि सिंह जी जेडी बीड़ा जमहला दसवां लिखिया होया है, बाबे जीत सिंह जी बीर पांच सौ दसवीं लिखा हुआ है, आप जी ने उत्तर दिता उस वक्त बल हो आ बंधन छुटे। बहादुर साहब जी आप जी कुर्बानी करके बल हो गया कंप के अंदर, सारे हिंदुस्तान के बंधन छुट गए है। दसम गुरु आला उच्चारण किया दोरा, बाणी लिखी संपूर्ण सारी बाणी मारा सौ लिखना की जपो जापाशाह जी ने सारा उच्चारण किया जपने योग जाप है बाणी का। एक ओंकार याद लो आद लैके 18 10 20 अठारह दस बीस तक मारा साहब जी ने रामदमारा की समाप्ति तक दसम गुरु करतार ने दसवें पातशाह अकाल पुरख के रूप ने लिख बाणी जगदीश, जगदीश सारी बाणी लिखना की इस प्रकार अर्थ सुनाए आप प्रभ। साहब 28 सिंह अर्थ सुना किते, मणि सिंह तुक भाग सन उस वक्त तुक उचारिया कर दे, दया सिंह चावर कर माया नु कर रहे उस वक्त जिस दिन दर्शन का दर्शन के चाहवान सिंह सन बाणी अर्थ सुनाए के बाणी के अर्थ सुना किते, आयो भोग सुजान भोग इस प्रकार अंतर जमीन पाना किता, अमृत वरत्यो बहुत प्रसाद करा के वरताया गया, खुशी सर्व थां पान खुशी प्रतीत हो रही है, भक्त दम दमे में पड़े साहब कंध वास्ते 48 सिंह रात 48 सिंह पड़े सर महाराज के राज समूह जिन्हें सिंह सन अर्थ संपूर्ण पाठ की उदों के अर्थ के पाठ की जी पछाण है, 40 तब ते खास उदों की खास चली है संसार विच, जय सिंह राजा तब आयो, जय सिंह राजा उस वे महाराज के कोले जय सिंह सलाही जिन अठवें पातशाह नु लाहौर लगया सी दिल्ली के उठे महाराज ज्योति जोत समा गए सी, ये गुरु कलगी धर दवने साहब सुन के आया गुरदत्त के पास पातशाह के पास आया, हाथ जोर बेनती करी हाथ जोर के बेनती महाराज अगे की संसा कह प्रकाश, संसा करी करके कहा आश्रम गुर हर कृष्ण को पातशाह गुरु हर कृष्ण साहब नु मैं दिल्ली लह जा, मैं रंग के सारे में दिल्ली लगया सी सचखंड गुरु जी गए, हर कृष्ण साहब ज्योति जो सुना के सचखंड चले गए, मम संसा एहो आर बड़ा भारी संसा है के मेरे पाप हो जो नाम है जाता दिल्ली गुरु साहब होर दुनिया नु तार दे रही
ਜੇ ਮੈਂ ਨਾਹੀਂ ਲਿਜਾਵ ਤੋ ਜਾਤੇ ਕਬ ਨਾਹੀਂ ਸ਼ਹੀਦੀ ਪਾਵਤ ਅੱਠਵੇਂ ਸ਼੍ਰੀ ਸ਼ਹੀਦੀ ਨਾ ਪਾਉਂਦੇ ਦਰਸ਼ਨ ਸੰਗਤ ਪਾਹੇ ਦਰਸ਼ਨ ਪਾਉਂਦੀਆਂ ਇਹੋ ਅਪਰਾਧ ਮੋਤੇ ਭਇਓ ਪਾਤਸ਼ਾਹ ਗੁਨਾਹ ਹੋ ਗਿਆ ਹੈ ਮੋਹ ਮਨ ਬਹੁਤ ਬੇਖਾਰ ਬੜਾ ਭਾਰੀ ਦੁੱਖ ਹੋ ਰਿਹਾ ਹੈ ਕਿਰਪਾ ਕਰ ਬਖਸ਼ੋ ਪ੍ਰਭੂ ਗੁਰੂ ਸਾਹਿਬ ਕਿਰਪਾ ਕਰਕੇ ਮੈਨੂੰ ਬਖਸ਼ ਲੋ ਤੁਮ ਸੋ ਰੂਪ ਅਨਾਦ ਰੂਪ ਆਪ ਤੋਂ ਰਹਿਤੇ ਤੁਮ ਗੁਰੂ ਜੀ ਪਾਖਿਆ ਦਸਮ ਗੁਰੂ ਜੀ ਪਾਖਿਆ ਨੂੰ ਕਹਿੰਦੇ ਬਾਈ ਬਚਨ ਘੱਟ ਕਰਨ ਮੂੰਹ ਚ ਬੋਲਣ ਦਸਮ ਗੁਰੂ ਜੀ ਪਾਖਿਆ ਪਾਤਸ਼ਾਹ ਗਰੀਬ ਨੂੰ ਅੱਜ ਨੂੰ ਉਸ ਵਕਤ ਕਿਹਾ ਗੁਰੂ ਸੁਤੰਤਰ ਆਪ ਸਦਾ ਸੁਤੰਤਰ ਹੈ ਜੰਮਣ ਮਰਨ ਤੋਂ ਰਹਿ ਤਨ ਆਪ ਸ੍ਰੀ ਹਰਿ ਕ੍ਰਿਸ਼ਨ ਅਖੰਡ ਮੈਂ ਹਰਿ ਕ੍ਰਿਸ਼ਨ ਸਾਹਿਬ ਅਖੰਡ ਸਰੂਪ ਹਨ ਜਨਮ ਨਾ ਮਰੇ ਕਦਾਪ ਜੰਮਦੇ ਹੈ ਮਰਦੇ ਹੈ ਕਦੇ ਵੀ ਸੱਚੇ ਪਾਤਸ਼ਾਹ ਰਾਜੇ ਕੋ ਬਖ ਸਿੰਧ ਗੁਰੂ ਸਤਿਗੁਰਾਂ ਨੇ ਕਹਿਓ ਕਰ ਲੈ ਪਾਠ ਇਹ ਜੈ ਸਿੰਘ ਅਖੰਡ ਪਾਠ ਕਰਨਾ ਗੁਰ ਹਰਿ ਕ੍ਰਿਸ਼ਨ ਬਖਸ਼ ਸਦਾ ਹਰਿ ਕ੍ਰਿਸ਼ਨ ਸਾਹਿਬ ਸਦਾ ਬਖਸ਼ਣਗੇ ਬੇਟਾ ਪਾਪ ਕੇ ਠਾਕ ਪ੍ਰਤੀਕੇ ਠਾਕ ਤੇਰੇ ਸਾਰੇ ਮਿਟ ਜਾਣਗੇ ਸਰਬ ਸਿੰਘ ਇਕੱਤਰ ਕਰ ਸਾਰੇ ਸਿੰਘਾਂ ਨੂੰ ਇਕੱਠੇ ਕਰ ਲਿਆ ਗੁਰ ਜੀ ਪਾਠ ਅਖੰਡ ਸਾਹਿਬ ਜੀ ਨੇ ਅਖੰਡ ਪਾਠ ਕਰਾਇਆ ਨਿਰਜਾਦਾ ਤਬ ਕਾਇਮ ਕੀ ਇਹ ਕਰਾਇਆ ਅਖੰਡ ਪਾਠ ਵੀ ਉਦੋਂ ਕਾਇਮ ਕੀਤੀ ਸਤਿਗੁਰ ਕੀਓ ਅਡੰਡ ਸਾਹਿਬ ਜੀ ਡੰਡ ਤੋਂ ਰਹਿ ਜੈ ਸਿੰਘ ਨੂੰ ਕਰ ਦਿੱਤਾ ਪੰਜ ਪਾਠੀ ਅਖੰਡ ਕੇ ਪੰਜ ਪਾਠੀ ਆਏ ਸ੍ਰੀ ਅਖੰਡ ਪਾਠ ਦੇ ਪੰਜ ਸੌ ਜਪਜੀ ਕੀ ਪੰਜ ਜਪ ਸਾਹਿਬ ਦੇ ਪਾਠੀ ਲਾਉਣਾ ਕੀਤੇ ਪੰਜ ਪਹਿਰੇ ਸਭ ਧਾਨ ਕਰ ਪੰਜ ਪਹਿਰੇਦਾਰ ਸਾਹਿਬ ਧਾਨ ਕੀਤੇ ਪ੍ਰਾਰੰਭੇ ਪ੍ਰਵੀਨ ਮਹਾਰਾਜ ਸਾਹਿਬ ਨੇ ਸ਼ੁਰੂ ਕੀਤਾ ਅਖੰਡ ਪਾਠ ਪ੍ਰਾਰੰਭ ਕੀਤਾ ਧੂਪ ਧੁਖਾਈ ਰਾਤ ਦਿਨ ਰਾਤ ਨੂੰ ਪੱਠੇ ਪੈਰ ਜਾਗਦੀ ਰਹੀ ਕੁੰਭ ਜਲ ਪੂਰ ਰਖਾਇ ਕੁੰਭ ਜਲ ਦਾ ਭਰ ਕੇ ਰੱਖਣਾ ਕੀਤਾ ਆਦ ਅੰਤ ਮੱਧ ਕੇ ਵਿਖਾ ਆਦ ਵਿੱਚ ਕਿਹੜਾ ਪ੍ਰਸ਼ਾਦ ਕੀਤਾ ਮੱਧ ਵਿੱਚ ਪ੍ਰਸ਼ਾਦ ਕੀਤਾ ਭੋਗ ਵੇਲੇ ਪ੍ਰਸ਼ਾਦ ਕੀਤਾ ਹਾਵਲ ਵਰਤਾ ਕਿਹੜਾ ਪ੍ਰਸ਼ਾਦ ਕਰਕੇ ਵਰਤਾਉਣਾ ਕੀਤਾ ਦੀਵੇ ਕਿਰਤ ਕੇ ਰਾਤ ਕੋ ਦੀਵੇ ਜਗਾਉਣਾ ਕੀਤੇ ਧਨ ਕੇ ਸਿੰਘ ਸਿੰਘ ਇਸ਼ਨਾਨ ਕਰਨ ਭੋਗ ਪਾਇਓ ਅਰਦਾਸ ਭੋਗ ਪਾਇਆ ਅਰਦਾਸਾ ਹੋ ਗਿਆ ਉਸ ਵਕਤ ਕਿਰਤ ਕੀਨੋ ਪਹਾੜਾਇਆ ਸੱਚੇ ਪਾਤਸ਼ਾਹ ਪ੍ਰੇਮ ਨਾਲ ਰੁਮਾਲ ਫੂਲ ਮਾਲਾ ਸੁਗੰਧ ਰੁਮਾਲ ਚੜਾਏ ਫੁੱਲਾਂ ਦੀਆਂ ਮਾਲਾ ਖੁਸ਼ਬੂਦਾਰ ਸ਼ਬਦ ਆਦ ਅੰਤ ਗਾਏ ਸ਼ਬਦ ਆਦ ਅੰਤ ਕੀਰਤਨ ਕੀਤਾ ਖੜੇ ਰਹੇ ਦਸ਼ਮੇਸ਼ ਗੁਰ ਸਾਰੇ ਖੜ ਕੇ ਪਾਠ ਸੁਣਿਆ ਹੈ ਸਰਬ ਪਾਠ ਸੁਣ ਪਾ ਆਪ ਨੇ ਸੁਣਨਾ ਕੀਤਾ ਸਰਬ ਪਾਠ ਮਿਰਜਾਦ ਜੋ ਸਾਰੀ ਪਾਠ ਦੀ ਜਿਹੜੀ ਮਰਜਾਦਾ ਹੈ ਜਾਲੀ ਗੁਰ ਤੇ ਸੋ ਸ੍ਰੀ ਸਾਹਿਬ ਤੋਂ ਅਖੰਡ ਪਾਠ ਦੀ ਇਹ ਮਰਜਾਦਾ ਚੱਲੀ ਹੈ ਕਰਾਂ ਅਨਕ ਬਿਰ ਸੰਗਤ ਸੰਗਤਾਂ ਵੇਖ ਤਰੀਕਿਆਂ ਨਾਲ ਕਰਦੀਆਂ ਹਨ ਗੁਰਮਤਿ ਪ੍ਰਾਪਤ ਹੋਏ ਗੁਰਮਤਿ ਦੀ ਪ੍ਰਾਪਤੀ ਹੋਵੇ ਮਾਇਆ ਬਸਰ ਬਹੁਤ ਹੈ ਬਹੁਤ ਮਾਇਆ ਕੋ ਬਸਰ ਰਾਜੇ ਨੂੰ ਦੇਣਾ ਕੀਤੇ ਸਭ ਸਿੰਘਨ ਕੋ ਰਾਜ ਸਿੰਘਾਂ ਨੂੰ ਰਾਜੇ ਜੈ ਸਿੰਘ ਦੇਣਾ ਕੀਤੇ ਲੰਗਰ ਅਣਕ ਪ੍ਰਕਾਰ ਦਾ ਲੰਗਰ ਤਿਆਰ ਕਰਕੇ ਸਭ ਕਾਉ ਦਾ ਤ੍ਰਿਪਤਾ ਤ੍ਰਿਪਤ ਕੀਤਾ ਰਜਾ ਕੇ ਗੋਹਰਾਏ ਆਪ ਚਲ ਨਗਰ ਸਤਿਗੁਰ ਗਏ ਸਾਹਿਬ ਜੀ ਹਜ਼ੂਰ ਸਾਹਿਬ ਵਿੱਚ ਆ ਗਏ ਗੁਰਕਨ ਕੋ ਕਰ ਨਾਸ ਔਰੰਗਜ਼ੇਬ ਆਦਿਕਾਂ ਨੂੰ ਜਫਰਨਾਮੇ ਦੇ ਨਾਲ ਨਾਸ਼ ਕਰਕੇ ਅੰਧ ਧਾਰ ਤਹਿ ਠਾ ਰਹੇ ਧਾਰ ਕੇ ਸਤਿਗੁਰੂ ਜੀ ਇੱਥੇ ਰਹੇ ਹਨ ਅਜਰਕ ਜਾਹੇ ਦਿਲਾਸ ਬੜੇ ਪਹੁੰਚਕ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਭੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਪਰਮੇਸ਼ਰ ਰੂਪ ਗੁਰਤਾ ਦੈਤ ਕਮੇਸ਼ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਚ ਸਿੰਘ ਤਾਬਿਆ ਖੜੇ ਕੀਤਾ ਉਸ ਵਕਤ ਨਾਮ ਸੁਣੋ ਸੁਭ ਸੁਣੋ ਸਿੰਘ ਨਿਵਾਸ ਵਾਲਿਆਂ ਦੇ ਮਨੀ ਸਿੰਘ ਤਾਬਿਆ ਸਾਹਿਬ ਜੀ ਤਾਬਿਆ ਜੀ ਮਹਾਰਾਜ ਸਲਾਉਣਾ ਕੀਤੇ ਧਾਰ
ਪਾਬਿਆ ਸਜੇ ਸਾਰੀ ਮਨੀ ਸਿੰਘ ਸਾਹਿਬ ਜੀ ਪਾਬਿਆ ਜਮਾਰਾ ਦੀ ਸਜਾਉਣਾ ਕੀਤੇ ਚੌਰ ਉਤਾਰ ਕੇ ਭਾਰ ਗ੍ਰੰਥੀ ਸਿੰਘ ਨੇ ਇਸ ਤਰੀਕੇ ਦੇ ਨਾਲ ਧਰਮ ਸਿੰਘ ਹਰ ਸਿੰਘ ਜੀ ਭਾਈ ਧਰਮ ਸਿੰਘ ਜੀ ਪੰਜਾਂ ਪਿਆਰਿਆਂ ਚੋਂ ਭਾਈ ਹਰ ਸਿੰਘ ਜੀ ਗੁਰਬਖਸ਼ ਸਿੰਘ ਸੁਨਾਰ ਗ੍ਰੰਥ ਸਿੰਘ ਜੀ ਨੇ ਤਾਂ ਸ੍ਰੀ ਅਕਾਲ ਤਖ਼ਤ ਦੇ ਪਿੱਛੇ ਬਾਜ਼ਾਰ ਚ ਜਗ੍ਹਾ ਬਣੀ ਹੋਈ ਹੈ ਸੰਤੋਖ ਸਿੰਘ ਜੀ ਦੀਪ ਸਿੰਘ ਲੰਗਰ ਵਾਸਤੇ ਛੱਡੇ ਸੀ ਚਲਾਉਣ ਬਾਬਾ ਦੀਪ ਸਿੰਘ ਦਈਏ ਸਾਹਿਬ ਜਾ ਕੇ ਟਕਸਾਲ ਦੇ ਮੋਢੀ ਹੋਏ ਪੰਜੋ ਸਿੰਘ ਸੁਜਾਨ ਇਹਨਾਂ ਪੰਜਾਂ ਸਿੰਘਾਂ ਨੂੰ ਚਦਰਾਂ ਨੂੰ ਖੜਿਆਉਣਾ ਕੀਤਾ ਹਜ਼ੂਰੀ ਵਿੱਚ ਜੇਬ ਕੌਰ ਸ੍ਰੀ ਚਮਕੌਰ ਮੈਂ ਗੋਬਿੰਦ ਸਿੰਘ ਸਾਹਿਬ ਪਹਿਲਾਂ ਖਾਲਸਾ ਚਮਕੌਰ ਸਾਹਿਬ ਵਿੱਚ ਗੁਰੂ ਖਾਲਸਾ ਖਾਨ ਇਹ ਕਿਹਾ ਸੀ ਖਾਲਸਾ ਗੁਰੂ ਗੁਰੂ ਖਾਲਸਾ ਕੀਤਾ ਸੀ ਦਇਆ ਸਿੰਘ ਤੇ ਧਰਮ ਸਿੰਘ ਭਾਈ ਦਇਆ ਸਿੰਘ ਤੇ ਧਰਮ ਸਿੰਘ ਉਸ ਵੇਲੇ ਮਾਨ ਸਿੰਘ ਸੁਖਦਾਰ ਭਾਈ ਮਾਨ ਸਿੰਘ ਜੀ ਕੀਜੇ ਸਨ ਸੁਖਦਾਇਕ ਸੰਗਤ ਸਿੰਘ ਸੰਤ ਸਿੰਘ ਤੋਂ ਚਮਕੌਰ ਤੇ ਸਨ ਸੰਤ ਸਿੰਘ ਤੇ ਭਾਈ ਸੰਗਤ ਸਿੰਘ ਕਲਬੀਰ ਜੀ ਦਾ ਕੀਤੀ ਸੀ ਚਮਕੌਰ ਸਾਹਿਬ ਵਿੱਚ ਪੰਚ ਸਿੰਘ ਮਮ ਰੂਪ ਹੈ ਪੰਜੇ ਸਿੰਘ ਸਾਡਾ ਸਰੂਪ ਹਮੇ ਐਸੇ ਕਹਾ ਸੁਨਾਰ ਬਚਨ ਕਿਹਾ ਸੀ ਸੁਣਾ ਕੇ ਗੁਰੂ ਖਾਲਸਾ ਖਾਲਸਾ ਗੁਰ ਖਾਲਸਾ ਗੁਰੂ ਗੁਰੂ ਖਾਲਸਾ ਰੂਪ ਹੈ ਹੋ ਗਏ ਕੀਤੇ ਸਨ ਪੰਚਾਇਤ ਬਣਾਏ ਸੱਚੇ ਪਾਤਸ਼ਾਹ ਨੇ ਨਾਮ ਧਰਮ ਜਰੜਾ ਨਾਮ ਦੇ ਧਰਮ ਦਿਲ ਕਰਾਇਆ ਦੁਨੀਆਂ ਵਿੱਚ ਗੁਰੂ ਸਾਹਿਬ ਗੁਰੂ ਗ੍ਰੰਥ ਕੋ ਗੁਰੂ ਸਥਾਪਨ ਕੀਤਾ ਪੰਚੋ ਚਾਰ ਪਿਆਰੇ ਚਾਹ ਦੇ ਨਾਲ ਮੰਨਦੇ ਹਨ ਜਬ ਸਤਿਗੁਰ ਨਿਜ ਥਾਮ ਕੋ ਸਚਖੰਡ ਨੂੰ ਆਪਣੇ ਘਰ ਨੂੰ ਜੋਤੀ ਜੋਤ ਸਮਾਰ ਪੰਚ ਪੰਜ ਸਿੰਘ ਸਨਮੁਖ ਕਰੇ ਸਿੱਖਾਂ ਨੂੰ ਮਾਰਨ ਸਨਮੁਖ ਕਰਕੇ ਗੁਰੂ ਗ੍ਰੰਥ ਕੇ ਭਾਰ ਪਿਆਰ ਕਰਕੇ ਗੁਰਤਾ ਗੁਰੂ ਗ੍ਰੰਥ ਕੋ ਗੁਰੂ ਗ੍ਰੰਥ ਸਾਹਿਬ ਨੂੰ ਦਕਸ਼ਿਣਾ ਕੀਤੀ ਸ੍ਰੀ ਦਸ਼ਮੇਸ਼ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਬਖਸ਼ਣਾ ਕੀਤੀ ਉਹ ਲਿਖਾਇਓ ਆਪ ਗੁਰ ਆਪ ਗੁਰੂ ਸਾਹਿਬ ਮਹਾਰਾਜ ਸਰੂਪ ਲਿਖਾਇਆ ਸੀ ਮਿਲਤਾ ਆਪ ਸਭ ਦੇ ਬਾਬੇ ਦੀਪ ਸਿੰਘ ਵਾਲਾ ਸਰੂਪ ਵੀ ਪ੍ਰਗਟ ਹੈ ਦਸਮ ਗੁਰੂ ਮਹਾਰਾਜ ਨੇ ਦਸਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਰਾਜਗੁਰ ਗ੍ਰੰਥ ਅਨੂਪ ਰਹਿਤ ਕਰਕੇ ਗੁਰਤਾ ਦੂਨੀ ਥਾਪ ਕੇ ਸਾਹਿਬ ਨੂੰ ਗੁਰਿਆਈ ਸਥਾਪਨ ਕੀਤੀ ਸਰੂਪ ਦਸਾਂ ਪਾਤਸ਼ਾਹ ਦੇ ਸਰੂਪ ਹਨ ਗੁਰੂ ਗ੍ਰੰਥ ਸਾਹਿਬ ਜੀ 1765 ਵਿਖੇ 1765 ਬਿਕਰਮੀ ਸੰਮਤ ਸੀ ਉਸ ਵਕਤ ਕੱਤਕ ਸ਼ੁੱਧ ਸੀ ਗੋਏ ਚਾਨਣ ਪੱਖ ਦੀ ਦੂਜ ਸੀ ਅੱਜ ਦਾ ਦਿਹਾੜਾ ਸੀ ਗੁਰਿਆਈ ਗੁਰੂ ਗ੍ਰੰਥ ਜੀ ਗੁਰਿਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅੰਮ੍ਰਿਤ ਵੇਲਾ ਸੋ ਪਾਤਸ਼ਾਹ ਜੀ ਨੇ ਅਵਚਲ ਨਗਰ ਗੁਰਤਾ ਮਿਲੀ ਗੁਰਦਾ ਗੱਡੀ ਬਖਸ਼ੀ ਗੁਰੂ ਗ੍ਰੰਥ ਮਹਾਰਾਜ ਮਹਾਰਾਜ ਦੇ ਤਾਈ ਦਸਮ ਗੁਰੂ ਬਖਸ਼ਣ ਕਰੀ ਦਸਵੇਂ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ ਹੈ ਸਭ ਮਨ ਹੈ ਸਿਰਤਾਜ ਸ਼੍ਰੋਮਣੀ ਸਿਰਤਾਜ ਮੰਨਦੇ ਮਹਾਰਾਜ ਨੂੰ ਗੁਰੂ ਗ੍ਰੰਥ ਜੀ ਜਗਤ ਗੁਰ ਜਗ ਦੇ ਗੁਰੂ ਹੋਏ ਜਗਰਾ ਦੀਆ ਨਿਵੇਰ ਨਿਵੇਰ ਦਿੱਤਾ ਮਹਾਰਾਜ ਨੇ ਏਕ ਖਾਲਸਾ ਸਰਬ ਹੀ ਖਾਲਸਾ ਪੰਥ ਸਾਰੇ ਗੁਰੂ ਭਾਈ ਕੋਈ ਹਨ ਗੁਰ ਭਾਈ ਸਮਹੇਰ ਵੇਖਣਾ ਕਰੋ ਵਾਹ ਵਾਹ ਗੋਬਿੰਦ ਸਿੰਘ ਆਪੇ ਕੋ ਚੇਲਾ ਬਣਾਤਾ ਚਲਾਵਾ ਰੀਤ ਸੋ ਖਾਲਸਾ ਥੋੜਾ ਜਾਇਦ ਹੋ ਗਿਆ ਭਾਈ ਚਲਾਵਾ ਰੀਤ ਸੋ ਖਾਲਸਾ ਖਾਲਸਾ ਪ੍ਰਚਾਰ ਦੀ ਰੀਤੀ ਨੂੰ ਚਲਾਵੇਗਾ ਪੰਚੋ ਅੰਮ੍ਰਿਤ ਦੇ ਅੰਮ੍ਰਿਤ ਦਿਆ ਕਰਨਗੇ ਗੁਰੂ ਗ੍ਰੰਥ ਪਰਮਾਰਥ ਗੁਰੂ ਗ੍ਰੰਥ ਸਾਹਿਬ ਦੀ ਪਰਮਾਰਥ ਦੀ ਸਿੱਖਿਆ ਵਾਸਤੇ ਗਿਆਨ ਉਦੇ ਕਰ ਲੇ ਬ੍ਰਹਮ ਗਿਆਨ ਨੂੰ ਹਿਰਦੇ ਚ ਜਿਵਾਰਿਆ ਕਰਨਗੇ ਗੁਰੂ ਗ੍ਰੰਥ ਗੁਰਤਾ ਲਹੀ ਗੁਰੂ ਗ੍ਰੰਥ ਸਾਹਿਬ ਜੀ ਨੇ ਗੁਰਤਾ ਗੱਦੀ ਪ੍ਰਾਪਤ ਕੀਤੀ ਪੰਜ ਪਿਆਰੇ ਸੰਤ ਪਿਆਰੇ ਨਾਲ ਹਨ ਮਹਾਰਾਜ ਦੇ ਗੁਰ ਨਾਨਕ ਦਸ਼ਮੇਸ਼ ਕੋ ਪਾਤਸ਼ਾਹ ਇੱਕੋ ਰੂਪਿਆ ਭੰਗ ਬਿਘਨਾ ਤੋਂ ਰਹਿਤ ਮਹਾਰਾਜ ਸਾਹਿਬ
है नास्तो रहते एक आदमी नह गुरु एक आदमी कोई गुरु नहीं बन सकता है पंथ खालसे हो कोई गुरु नहीं हो सकता पांचो गुरु ग्रंथ की पंजे प्यारे गुरु ग्रंथ साहब जी दी ताबिया सिखिया लो ताबिया खड़ के सिखिया प्राप्त होवे प्रकाश होवे इससे जानो सर्व ही इस करके जान लो सारे वेखो बंदे बहादुर किन्नी कुर्बानी की जदों फुरना फुरिया कि मैनू गुरियाई देन बाबे कान सिंह मनोहर सिंह बाहों फड़ के साथता सी इतने हरिमंदर साहब विच गुरु ग्रंथ साहब की ताबिया तू गद्दी ला के नहीं बैठ सकता चौर नहीं करा सकता गुरु नहीं कहा सकता एडी कुर्बानी की बंदे बहादुर ने पर जो गुरियाई का मामला आया उदो पंथ ने परवाह नहीं की सी ਹੋਰ ਕਿਸੇ ਨੂੰ ਗੁਰੂ ਕੀ ਬਣਾਉਣਾ ਹੋਇਆ ਸੀ ਇਸੇ ਜਾਣੋ ਸਰਬ ਹੀ ਇਸ ਕਰਕੇ ਜਾਣ ਲੋ ਖਾਲਸਾ ਜੀ ਸਾਰੇ ਹੀ ਲੈਣਾ ਜਿਨ ਉਪਦੇਸ਼ ਕਰਨਾ ਹੋਵੇ ਅੰਮ੍ਰਿਤ ਛਕ ਪੰਚਮ ਤਬ ਪਿਆਰੇ ਗੁਰੂ ਅੰਮ੍ਰਿਤ ਛਕਣੋ ਕਰੇ ਗੁਰੂ ਗ੍ਰੰਥ ਦਸ਼ਮੇਸ਼ ਗ੍ਰੰਥ ਸਾਹਿਬ ਜੀ ਗੁਰੂ ਹਮ ਦਸਵੇਂ ਪਾਤਸ਼ਾਹ ਜੀ ਨੂੰ ਗੁਰੂ ਬਣ ਸਕਦੇ ਹੈ ਹੋਏ ਸਰਦਾ ਉਪਦੇਸ਼ ਧਾਰ ਸਰਦਾ ਧਾਰ ਕੇ ਉਪਦੇਸ਼ ਧਾਰਨ ਕਰੇ ਸ਼ਬਦ ਕਮਾ ਕਮਾਉਣਾ ਕਰੇ ਹਮੇਸ਼ਾ ਮੁਕਤ ਹੋਏ ਬੰਧਨ ਛੁਟੇ ਮੁਕਤ ਹੋ ਜਾਏਗਾ ਬੰਧਨ ਸਾਰੇ ਛੁੱਟ ਜਾਣਗੇ ਬਾਬਾ ਆਤਮ ਬਿੱਤ ਧੰਦੇ ਪਾਣੀ ਉਤਾ ਲਵੇਗਾ ਗੁਰੂ ਗ੍ਰੰਥ ਜੀ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਹਨ ਗੁਰੂ ਨਾਨਕ ਕੋ ਰੂਪ ਪਾਤਸ਼ਾਹ ਦਾ ਸਰੂਪ ਹਨ ਪਿਆਰ ਧਾਰਾ ਗੁਰ ਸ਼ਬਦ ਪਿਆਰ ਸਿੱਖ ਧਾਰੇਗਾ ਮੈਂ ਨਾਸਾ ਖੂਬ ਉਹਦੀ ਹਰਮੈਂ ਜਿਹੜੀ ਖੂਬ ਨਾਸ ਹੋ ਜਾਏਗੀ ਚੰਗੀ ਤਰ੍ਹਾਂ ਦਰ ਦਰਸ਼ਨ ਸਹਿਜੇ ਹੋਵੇ ਉਹਦੇ ਹਿਰਦੇ ਦੇ ਮਾਰੇ ਦਰਸ਼ਨ ਸੁਤੇ ਹੋ ਜਾਣਗੇ ਮੁਕਤ ਵਿਕੁੰਠ ਤਿਆਗ ਵਿਕੁੰਠ ਦੀਆਂ ਮੁਕਤੀਆਂ ਵੀ ਛੱਡ ਦੇਗਾ ਸਰੋਤ ਸਰੀਪ ਦੀ ਲੋੜ ਨਹੀਂ ਰੱਖੇਗਾ ਜਲ ਜਿਉਂ ਮਿਲ ਜਲ ਕੇ ਵਿਖੇ ਜਲ ਜਲ ਮਿਲ ਜਾਂਦਾ ਹੈ ਬ੍ਰਹਮ ਮਿਲਾ ਵੰਡ ਭਾਗ ਪਰਮੇਸ਼ਰ ਦੀ ਮਿਲ ਜਾਏਗਾ ਫਿਰ ਵਿਛੜਾ ਨਾ ਸਹਿਜ ਮਿਲੇਗਾ ਫਿਰ ਵਿਛੋੜਾ ਨੀ ਹੋਵੇਗਾ ਕਦੇ ਸਰੂਪ ਚੋਂ ਆਪ ਜਾਏ ਜਬ ਮੀਤ ਆਪਦਾ ਪਿਆਰੇ ਚਲਿਆ ਜਾਏਗਾ ਅੰਦਰੋਂ ਗੰਧ ਮਿਲੀ ਸਾਗਰ ਮਿਲ ਕਰਕੇ ਜੁਦਾ ਨਾ ਕਰ ਪ੍ਰਤੀਤ ਜੁਦਾ ਵੀ ਹੁੰਦੀ ਸਮੁੰਦਰ ਰੂਪ ਹੀ ਹੋ ਜਾਂਦੀ ਹੈ ਭਰੋਸਾ ਕਰੋ ਜਿਮ ਗੁਰ ਨਾਨਕੇ ਆਪ ਹੀ ਸਤਿਗੁਰੂ ਜੀ ਨੇ ਆਪ ਹੀ ਬ੍ਰਹਮ ਸਰੂਪ ਸੁਹਾਰ ਸੋਹਦੇ ਹਨ ਗੁਰੂ ਗ੍ਰੰਥ ਜੀ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਹਨ ਸਾਰਾ ਜਗ ਸੁਖਦਾਰ ਸਾਰੇ ਜਗ ਨੂੰ ਸੁਖ ਦੇ ਕੇ ਕਾਰਨ ਕਰਨਗੇ ਹੋਰ ਗੁਰੂ ਜੋ ਜਗਤ ਬਣੇ ਹੋਏ ਨੇ ਜਗਤ ਵਿੱਚ ਜੀਵਨ ਕੋਟੀ ਮਾਹ ਉਹ ਜੀਵਨ ਕੋਟੀ ਵਿੱਚ ਗੁਰੂ ਬਣੇ ਫਿਰਦੇ ਹਨ ਪਹਿਲੇ ਤਿੰਨ ਅਗਿਆਨ ਹੈ ਹਿਰਦੇ ਦੇ ਅਗਿਆਨ ਹੁੰਦਾ ਹੈ ਫਿਰ ਸਿੱਖਿਆ ਪ੍ਰਗਟਾ ਸਿੱਖਿਆ ਜੋ ਲੈਂਦੇ ਤਾਂ ਮਾੜਾ ਮੋਟਾ ਗਿਆਨ ਪ੍ਰਗਟ ਹੁੰਦਾ ਹੈ ਇਸੇ ਸਿੱਖਿਆ ਤਬ ਹੋਵਾ ਸਿੱਖਦੇ ਤਾਂ ਹੀ ਹੁੰਦਾ ਹੈ ਜਿਨਕੋ ਗਿਆਨ ਸੁਝਾ ਉਹਨਾਂ ਨੂੰ ਗਿਆਨ ਕਿੱਥੋਂ ਜਾਣਨਾ ਕਰੋ ਗੁਰੂ ਗ੍ਰੰਥ ਮੈਂ ਸਹਿਜ ਹੀ ਗੁਰੂ ਗ੍ਰੰਥ ਸਾਹਿਬ ਜੀ ਸੁਤੇ ਸਿੱਧ ਹੀ ਨਿਤ ਗਿਆਨ ਪਛਾਣ ਨਿਤ ਗਿਆਨ ਸ਼ੁਰੂ ਕਰ ਪਛਾਣਨਾ ਕਰੋ ਮਹਾਰਾਜ ਗੁਹਰਾ ਈਸ਼ਵਰ ਰੂਪ ਧਾਰਿਓ ਪ੍ਰਭੂ ਈਸ਼ਵਰ ਸਰੂਪ ਪਰਮੇਸ਼ਰ ਨੂੰ ਧਾਰਿਆ ਮੇਰਾ ਤਾਰ ਜੋ ਆਪ ਕਾਰਨ ਆਪ ਉਚਾਰਨ ਕੀਤੀ ਮੇਰਾ ਧਾਰਨ ਗੁਰੂ ਗ੍ਰੰਥ ਪ੍ਰਕਾਸ਼ ਕਰ ਪ੍ਰਕਾਸ਼ ਕੀਤੇ ਵੱਡਾ ਪਾਪ ਸੰਤਾਪ ਸਾਰੇ ਪਾਪ ਦੇ ਦੁੱਖ ਜਿੰਨੇ ਕੱਟਣ ਵਾਲਾ ਹੈ ਅਨਪੜ ਕੰਠ ਕਰਾਏ ਕੰਠ ਕਰ ਲਵੇ ਸਿੱਖਣ ਤੇ ਸੁਣ ਕਾਨ ਸੁਣ ਲਵੇ ਬਾਬਾ ਨਾਮ ਅਖੰਡ ਕੋ ਅਖੰਡ ਪਰਮੇਸ਼ਰ ਦੇ ਨਾਮ ਨੂੰ ਉਤਾ ਲਵੇਗਾ ਸੰਗਤ ਗੁਰ ਪ੍ਰਾਪਤ ਹੋ ਜਾਏਗਾ ਨਾਮ ਜਪਣਗੇ ਦਸਮ ਗੁਰ ਜੋਤ ਸੋ ਜਾਗਤੀ ਦਸਵੇਂ ਪਾਤਸ਼ਾਹ ਜੀ ਇਹ ਜਾਗਤੀ ਜੋਤ ਹੈ ਗੁਰੂ ਗ੍ਰੰਥ ਅਪਾਰ ਬਾਰਾਂ ਵਾਰ ਤੋਂ ਰਹਿਤ ਵਾਹਿਗੁਰੂ ਗੁਰ ਮੰਤਰ ਜਪ ਵਾਹਿਗੁਰੂ ਮੰਤਰ ਜਪਣਾ ਕਰੇ ਮਿਲਾ ਨਿਰੰਕਾਰ ਮਿਲ ਜਾਏਗਾ ਗੁਰੂ ਨਾਨਕ
ਗੋਬਿੰਦ ਸਿੰਘ ਸਾਹਿਬ ਮਹਾਰਾਜ ਗੁਰੂ ਗ੍ਰੰਥ ਪ੍ਰਣਾਮ ਗੁਰੂ ਗ੍ਰੰਥ ਸਾਹਿਬ ਨਮਸਕਾਰ ਹੈ ਮਨ ਵਿਛੜਿਆ ਮਮ ਮੇਲਿਆ ਮਨ ਵਿਛੜਿਆ ਹੋਇਆ ਮੇਲੋ ਜਗਤ ਗੁਰੂ ਨਿਰੰਕਾਰ ਵਿਚਾਰ ਵਿਚਾਰ ਕਰੋ ਹਿਰਦੇ ਵਿੱਚ ਭੇਦ ਸਾਰਾ ਛੱਡ ਕੇ ਸਦਾ ਦੀਦਾਰ ਮਹਾਰਾ ਬਖਸ਼ ਵਾਰ ਵਾਰ ਕਰ ਬੰਦਨ ਵਾਰ ਵਾਰ ਨਮਸਕਾਰ ਕਰਦੇ ਹਾਂ ਰੂਪ ਰੂਪ ਗੋਰੇ ਆਪ ਗੁਰੂ ਸੱਚੇ ਪਾਤਸ਼ਾਹ ਨਿਰਲੰਬ ਜੀ ਆਪ ਹੀ ਮੇਰਾ ਲਹਿਰੋ ਮੇਰਾ ਆਸਰਾ ਤੋਂ ਰਹਿ ਤੋ ਵਾਹਿਗੁਰੂ ਜਾਤ ਕਰੀਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰਾਜ ਜੀ ਅਕਾਲ ਜੋਤ ਜਾਗ ਰਹੇ ਹਨ ਪ੍ਰਕਾਸ਼ ਸੁਖਦਾਈ ਹੈ ਸਾਹਿਬ ਨੂੰ ਪ੍ਰਕਾਸ਼ ਕੀਤਾ ਸੁਖਾਂ ਦੇ ਦਾਤੇ ਨੂੰ ਨਾਮ ਪ੍ਰੀਤ ਹਮੈ ਤੋਰ ਜਿਹੜੇ ਨਾਮ ਦੀ ਪ੍ਰੀਤੀ ਕਰਨਗੇ ਹਮੈ ਤੋੜ ਲੈਣਗੇ ਭਾਣਾ ਮਨ ਮਨ ਜੋੜ ਜੋੜਦੇ ਭਾਣੇ ਨੂੰ ਮੰਨਣਗੇ ਜਗਤ ਅਕਾਲ ਰੂਪ ਗਿਆਨ ਪ੍ਰਗਟਾਈ ਹੈ ਅਕਾਲ ਸਰੂਪ ਸਾਰੇ ਜਗਤ ਗਿਆਨ ਪ੍ਰਗਟ ਹੋ ਜਾਏਗਾ ਉਹਨਾਂ ਦੇ ਅੰਦਰ ਸਦਾ ਬ੍ਰਹਮ ਗਿਆਨ ਧਿਆਨ ਸਦਾ ਬ੍ਰਹਮ ਸਰੂਪ ਦੇ ਗਿਆਨ ਚ ਧਿਆਨ ਚ ਦਾਨ ਇਸ਼ਨਾਨ ਨਾਮ ਦਾਨ ਕਰਨਾ ਇਸ਼ਨਾਨ ਕਰਨਾ ਨਾਮ ਜਪਣਾ ਸਿੱਖਿਆ ਸਿਖਾਵੇ ਜੋ ਇਹ ਸਿੱਖਿਆ ਨੂੰ ਸਿਖਾਉਣ ਵਾਲੇ ਹਨ ਜੋ ਦਰਸ਼ਨ ਪਾਈ ਹੈ ਅਸਲ ਲਹਿਰ ਪਾਈ ਦਾ ਹੈ ਏਕੰਕਾਰ ਸ਼ਬਦ ਰੂਪ ਪਰਮੇਸ਼ਰ ਸ਼ਬਦ ਸਰੂਪ ਹੈ ਵਾਹਿਗੁਰੂ ਜਾਪ ਦੀ ਵਾਹਿਗੁਰੂ ਮੰਦਰ ਦਾ ਜਾਪ ਮਾਰਨ ਦੇਣਾ ਕੀਤਾ ਹੈ ਅੰਮ੍ਰਿਤ ਸਰੂਪ ਤਾਈ ਅੰਮ੍ਰਿਤ ਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਈ ਬੰਦੋਂ ਸਿਰ ਨਿਆਈ ਹੈ ਮੰਦਰਾਂ ਕਰਦੇ ਹਾਂ ਚੌਪਾਈ ਸ੍ਰੀ ਗੁਰੂ ਗ੍ਰੰਥ ਪ੍ਰਤੱਖ ਸੋ ਤਾਰ ਪ੍ਰਤੱਖ ਤਾਰਨ ਵਾਸਤੇ ਪ੍ਰਤੱਖ ਗੁਰੂ ਨਿਸਤਾਰੇ ਨਿਰੰਕਾਰ ਜੀ ਕਰ ਆਕਾਰ ਨਿਰੰਕਾਰ ਨੇ ਆਪ ਹੀ ਆਕਾਰ ਕੀਤਾ ਹੈ ਬਾਣੀ ਰੂਪ ਹੋ ਕੇ ਅਨੁਭਵ ਬਾਤ ਗੁਰੂ ਜੀ ਇਸੇ ਪ੍ਰਕਾਰ ਸਬਦ ਗੁਰ ਪੀੜਾ ਗਹਿਰ ਗੰਭੀਰਾ ਗੁਰ ਸਕਦੇ ਜਗ ਦੌਰਾਨ ਅਨੁਭਵ ਬਾਤ ਸ੍ਰੀ ਗੁਰ ਮੁਖ ਹੈ ਅਨੁਭਵ ਦੇ ਵਾਕ ਗੁਰੂ ਸਾਹਿਬ ਦਾ ਚਿਹਰਾ ਹੈ ਸੱਚੇ ਪਾਤਸ਼ਾਹ ਦਾ ਕੇਸ ਅਕਲ ਪਤ ਪਦ ਕਾ ਸੁਖ ਹੈ ਜਿਹੜਾ ਕਲਪਾ ਪੁਰੈ ਪਦਵੀ ਦਾ ਸੁਖ ਹੈ ਕੇਸ ਹਨ ਮਹਾਰਾਜ ਸਾਹਿਬ ਦੇ ਸੁੰਦਰ ਭਗਤੀ ਦਸਤਾਰ ਸੋ ਨੀਕ ਸੁਹਾਈ ਜਿਹੜੇ ਭਗਤੀ ਦੇ ਬਜਨੋ ਦਸਤਾਰਾ ਬੜਾ ਸੋਹਣਾ ਸੋ ਰਿਹਾ ਹੈ ਕਲਗੀ ਮਨ ਅਤ ਪ੍ਰੇਮ ਉਪਾਇ ਜਿਹੜਾ ਮਨ ਚ ਬਹੁਤ ਪ੍ਰੇਮ ਕਰਨਾ ਕਲਗੀ ਮਹਾਰਾਜ ਸਾਹਿਬ ਦੀ ਸੋ ਰਹੀ ਹੈ ਜਮ ਕੇ ਅਪਾਰ ਮਨ ਸ਼ਾਂਤੀ ਆਵਾ ਜਿਹੜਾ ਮਨ ਚ ਠੰਡ ਪੈ ਜਾਣੀ ਇਹ ਚਮਕਾਰਾ ਇਸ ਕਲਗੀ ਦਾ ਸੁੰਦਰ ਮਣੀਆਂ ਮਨ ਉਜਲ ਹੋਏ ਜਾਵਾ ਜਿਹੜਾ ਮਨ ਉਜਲ ਹੋ ਜਾਵੇ ਮਣੀਆਂ ਦੇ ਚਮਕਾਰੇ ਹਨ ਸੁੰਦਰ ਮਸਤਕ ਬ੍ਰਹਮ ਗਿਆਨ ਜੋ ਬਾਣੀ ਜਿਹੜਾ ਬ੍ਰਹਮ ਗਿਆਨ ਦੱਸਣ ਵਾਲੀ ਬਾਣੀ ਦੇ ਬਚਨ ਹਨ ਕਿ ਮੱਥਾ ਹੈ ਮਹਾਰਾਜ ਦਾ ਇਸ ਅਭੇਦ ਬਚਨ ਵਾਹਿਗੁਰੂ ਦੇ ਰਸ ਮਾਨ ਵਾਲੇ ਪ੍ਰਵਟੇ ਵਿਰਾਗ ਲੋਕ ਪ੍ਰਲੋਕ ਦਾ ਜਿਹੜਾ ਵਿਰਾਗ ਹੈ ਪ੍ਰਵਟੇ ਹਨ ਆਪ ਦੇ ਨਰਕ ਸੁਰਗ ਤੇ ਰਹੋ ਦੇ ਲੋਕਾ ਨਰਕ ਸੁਰਗ ਤੇ ਰਹਿਤ ਹੋ ਜਾਣਾ ਜਿਹੜਾ ਸੁਰਗ ਨਰਕ ਤੇ ਮਾਰੇ ਸਤਗੁਰ ਕੇ ਪ੍ਰਸਾਦ ਨੇਤਰ ਸਹਿਜ ਸਮਾਦ ਲਿਵ ਲਾਗ ਸਮਾਧੀ ਜਿਹੜੀ ਲਿਵ ਲੱਗਣੀ ਉਹ ਸੋਹਣੇ ਨੇਤਰ ਹਨ ਮਨ ਰੁਕ ਹੈ ਰਸ ਜਾਗ ਜਿਹੜਾ ਰੋਕੇ ਰਸ ਆਉਣਾ ਇਹ ਨਿਗਾਹ ਹੈ ਮਹਾਰਾਜ ਨਾਨਕ ਨਵੀਂ ਨਵੀਂ ਨਿਹਾਲ ਕਰਨ ਵਾਲੀ ਸਰਵਣ ਮੰਨਣ ਵਾਤ ਤਨ ਸੋਹ ਸਰਵਣ ਕਰਾਉਣ ਵਾਲੇ ਸੁਣਿਆ ਸਿੱਧ ਪੀਰ ਸਰਨਾਥ ਤੇ ਮਨਨ ਦੇ ਬਚਨੇ ਕੰਨ ਹਨਸੋਗ ਨੀਕ ਇਹਦੇ ਆਸਨ ਨੱਕ ਮਨ ਕੋ ਮੋਹ ਇਹਦੇ ਆਸਨ ਕੰਠ ਭਗਵਾਨ ਦੀ ਪੌੜੀ ਦੇ ਮਹਾਰਾਜ ਸਾਹਿਬ ਦਾ ਨੱਕ ਮਨ ਨੂੰ ਮੋਹਿਤ ਕਰਨ ਵਾਲਾ ਸੁੰਦਰ ਉਛਾ ਸੋਹਤ ਤਤ ਪਦ ਕੋ ਵਿਸ਼ੇਰੇ ਸੋ ਰਹੇ ਹਨ ਆਪ ਦੇ ਗੰਡਸ ਥਲ ਸਾਖਿਆਤ ਬਚ ਰੂਪ ਸਾਖਿਆਤ ਬਣੇ ਚੇਤਨ ਦੀ ਪ੍ਰਾਪਤੀ ਦੇ ਰੂਪ ਨਾਲ ਚੇਤਨ ਦੇ ਇਹ ਮਹਾਰਾਜ ਸਾਹਿਬ ਦੇ ਸੁੰਦਰ ਗੰਡਾ ਗੰਡਾ ਸਥਾਨ ਹੈ
ਮੁਖ ਹੈ ਸਤਨਾਮ ਕਰਤਾਰਾ, ਸਤਨਾਮ ਕਰਤਾਰ ਜਿਹੜਾ ਮੂੰਹ ਹੈ ਮਹਾਰਾਜ ਸਾਹਿਬ ਦਾ, ਦਾੜਾ ਭਾਣਾ ਮਨਾਵਣ ਤਾਰਾ, ਜਿਹਨਾਂ ਦਾ ਭਾਣਾ ਮਨਾਉਣਾ ਮਹਾਰਾਜ ਸਾਹਿਬ ਜੀ ਨੇ ਧਾਰਨ ਕਰਾਇਆ ਹੈ, ਦਾੜਾ ਭਾਣਾ ਮਨਾਵਣ ਤਾਰਾ, ਕੰਠ ਹੁਕਮ ਸਭ ਸੰਗਤ ਪ੍ਰੀਤੀ, ਜਿਹੜਾ ਹੁਕਮ ਕਰਨਾ ਕੰਠ ਹੈ ਸਾਧ ਸੰਗਤ ਦੇ ਨਾਲ ਪਿਆਰ ਕਰਨਾ, ਬਾਣੀ ਕੀਰਤਨ ਭਗਤੀ ਕੀਤੀ, ਜਿਹੜੀ ਕੀਰਤਨ ਭਗਤੀ ਕਰਨੀ ਹੈ ਬਾਣੀ ਉਚਾਰਨ ਦੇ ਹਨ ਮਹਾਰਾਜ ਸਾਹਿਬ, ਮੋਢੇ ਉਪਦੇਸ਼ ਜਪਾ ਜਪਾਵਾ, ਜਿਹੜਾ ਜਪਣਾ ਤੇ ਜਪਾਉਣ ਦਾ ਉਪਦੇਸ਼ ਹੈ ਮਹਾਰਾਜ ਸਾਹਿਬ ਦੇ ਮੋਢੇ ਸਥਾਨ ਹਨ, ਭੁਜਾ ਸ਼ਰਨ ਹਰ ਗੁਰ ਕੀ ਪਾਵਾ, ਜਿਹੜੀ ਅਕਾਲ ਪੁਰਖ ਦੀ ਗੁਰੂ ਦੀ ਸ਼ਰਨ ਪਾਉਣੀ ਹੈ ਬਾਹਾਂ ਹਨ ਸੱਚੇ ਪਾਤਸ਼ਾਹ ਦੀਆਂ, ਹਸਤ ਦੇਵ ਅਰ ਵਿਦਿਆ ਦਾਤ, ਜਿਹੜਾ ਲੰਗਰ ਚਲਾਉਣਾ ਤੇ ਬ੍ਰਹਮ ਵਿਦਿਆ ਦੇਣੀ ਹੈ ਹੱਥਾਂ ਨੂੰ ਸੱਚੇ ਪਾਤਸ਼ਾਹ ਦੇ, 18 ਸਿੱਧ ਨਵ ਨਿਧ ਦਿਵਾਤ, 18 ਸਿੱਧੀਆਂ ਨਵੇਂ ਵਿਧੀਆਂ ਨੂੰ ਦਿਵਾਉਣ ਵਾਲੇ ਦਾਤੇ ਹਨ, ਮੁਕਤੀ ਕੇਵਲ ਦਾਤ ਤੁਮਾਰੀ, ਜਿਹੜੀ ਕੇਵਲ ਮੁਕਤੀ ਹੈ ਦਾਤ ਹੈ ਆਪਦੀ ਸੱਚੇ ਪਾਤਸ਼ਾਹ, ਲੋਕ ਪ੍ਰਲੋਕ ਮੈਂ ਨਾਮ ਸੰਗਾਰੀ, ਲੋਕ ਪ੍ਰਲੋਕ ਨਾਮ ਸੰਗੀ ਹੁੰਦਾ ਐਸੇ ਆਪ ਸੰਗੀ ਹੋ, ਹਿਰਦਾ ਆਯੁਤ ਵਿਆਪਕ ਭਖ, ਜਿਹੜਾ ਵਿਆਪਕ ਇਹ ਚੌੜਾ ਹਿਰਦਾ ਹੈ ਆਪਕਾ, ਪਰਛਿੰਨਤਾ ਕੀ ਛੁਡਾਵਤ ਕੰਖ, ਜਿਹੜਾ ਪ੍ਰਛਿੰਨ ਕਿਸੇ ਇੱਕ ਦੇਸੀ ਨੂੰ ਮੰਨਣਾ ਹੈ ਇੱਛਾ ਛੁਡਾਉਂਦੇ ਹੋ, ਖਾਸ਼ ਨਹੀਂ ਰਹਿਣ ਦਿੰਦੇ ਕਿ ਇੱਕ ਦੇਸੀ ਦੇ ਕਰਿਓ ਕਾਸ਼ਤ ਬਣੋ, ਕਟ ਹੈ ਉਦਮ ਅੰਮ੍ਰਿਤ ਵੇਲਾ, ਉਦਮ ਦੱਸਦੇ ਹੋ ਇਹ ਲੱਕ ਹੈ ਆਪਦਾ, ਨਾਮ ਦਾਨ ਇਸ਼ਨਾਨ ਸੁਹੇਲਾ, ਜਪਣਾ ਦਾਨ ਕਰਨਾ ਇਸ਼ਨਾਨ ਕਰਨਾ ਸੁਖਦਾਇਕ ਇਹ ਉਦਮ, ਚੋਲਾ ਕਟ ਹੈ ਉਦਮ ਅੰਮ੍ਰਿਤ ਵੇਲਾ, ਨਾਮ ਦਾਨ ਇਸ਼ਨਾਨ ਸੁਹੇਲਾ, ਚੋਲਾ ਬੇਨਤੀ ਸਦਾ ਕਰੀਜਾ, ਸੁੰਦਰ ਚੋਲਾ ਪਹਿਰਿਆ ਹੋਇਆ ਹੈ, ਆਪ ਮੇਟ ਕਮਰ ਕਸਣੀ ਖੀਜਾ, ਕਮਰ ਕਸਾ ਆਪਦੇ ਕਸਿਆ ਹੋਇਆ ਹੋ ਰਿਹਾ ਹੈ, ਕਿਰਪਾਨ ਸ਼ਕਤੀ ਪੂਰਨ ਆਸਾ, ਜਿਹੜਾ ਸਾਰਿਆਂ ਦੀ ਆਸਾ ਪੂਰੀ ਕਰਨੀ ਆਪਦੀ ਸ਼ਕਤੀ ਨਾਲ, ਇਹ ਸੁੰਦਰ ਕਿਰਪਾਨ ਪਹਿਰੀ ਹੋਈ ਹੈ, ਕਰ ਸੰਕਲਪ ਸਰਦਾ ਸੁਖ ਰਸ, ਸੰਕਲਪ ਕਰੇ ਸਰਦਾ ਵਾਲੇ ਨੂੰ ਸਮੂਹ ਸੁਖ ਦੇ ਦਿੰਦੇ ਹੋ ਆਪ, ਸ਼ਹਿਰੇ ਧਰਮ ਸ਼ਰਮ ਦੋਏ ਜਾਣੇ, ਜਿਹੜਾ ਧਰਮ ਦੇ ਸ਼ਰਮ ਦੇ ਬਚਨ ਹੈ ਸ਼ਰਮ ਧਰਮ ਦੇ ਨਾਨਕ ਹੈ, ਬੁੱਕ ਸ਼ਹਿਰੇ ਆਪਦੇ ਪਹਿਰੇ ਹੈ ਸੁਖਦਾਇਕ, ਗੰਗਾ ਮਨ ਕੀ ਬਾਤ ਬਖਾਨੇ, ਮਨ ਦੀ ਦਿਲ ਦੀ ਗੱਲ ਦੱਸ ਦੇਣੀ ਜੋ ਹੁਕਮ ਨਾਲ ਕੰਗਾ ਹੈ ਆਪਦਾ, ਕੜ ਕਰਨਾ ਸਭ ਤੇ ਕੀਜਾ, ਕੜਾ ਇਹ ਹੈ ਕੜਾ ਕਰਨਾ ਸਭ ਤੇ ਕੀਜਾ, ਕੜਾ ਇਹ ਹੈ ਜਿਹੜਾ ਸਾਰਿਆਂ ਤੇ ਕਿਰਪਾ ਕਰਨੀ ਆਪਦਾ ਕਹਿ ਰਿਹਾ ਹੋਇਆ, ਮਾਧਿਆ ਸਥਾਨ ਭਉ ਗੁਰੂ ਰਖੀਜਾ, ਜਿਹੜਾ ਗੁਰੂ ਦਾ ਘਰ ਰੱਖਣ ਬਾਬਤ ਅੱਗੇ ਕਟ ਸਥਾਨ ਹੈ, ਪਟ ਪਵਿੱਤਰ ਮਨ ਚਿਤ ਹੋਵਾ, ਮਨ ਤੇ ਚਿਤ ਨੂੰ ਪਵਿੱਤਰ ਕਰਨ ਵਾਲੇ ਵਾਂ ਕੇ ਪਟ ਹਨਗੇ, ਗੋਡੇ ਨਿਰਭਉ ਜਗ ਤੇ ਜੋ ਨਿਰਭਉ ਜਗ ਤੇ ਦੇਖਣੇ ਸੁੰਦਰ ਆਪਦੇ ਜਾਨੂ ਗੋਡੇ ਹਨਗੇ, ਪਿੰਜਣੀਆਂ ਸੱਚ ਗਰੀਬੀ ਰੱਖ, ਜਿਹੜਾ ਸੱਚ ਰੱਖਣਾ ਤੇ ਗਰੀਬੀ ਰੱਖਣੀ ਇਹ ਸੋਹਣੀਆਂ ਪਿੰਜਣੀਆਂ ਹਨ, ਜਰਨ ਮਰਨ ਕੀ ਚਿੰਤਾ ਨਖ, ਚਿੰਤਾ ਤੋਂ ਨਿਗਾ ਦਿੰਦੀਆਂ ਹਨ, ਇਹ ਦੂਜਾ ਜੀਵਨ ਕੀ ਆਸ ਮਿਟਾਵਾ, ਦੂਜੇ ਹੋਰ ਜੀਆਂ ਦੀ ਜਿਹੜੀ ਆਸਾ ਛੱਡਣੀ ਹੈ, ਨਾਮ ਜਪ ਗੁਰ ਹੁਕਮ ਮਨਾਵਾ, ਨਾਮ ਦਾ ਜਪਣਾ ਗੁਰੂ ਸਾਹਿਬ ਦੇ ਹੁਕਮ ਨੂੰ ਮੰਨਣਾ, ਹਮੈ ਮੇਟ ਧਿਆਨ ਲਗਾਵਾ, ਜਿਹੜੀ ਹਮੈ ਮੇਟਣੀ ਹੈ ਧਿਆਨ ਲਾਉਣਾ ਹੈ, ਗੁਰੂ ਗ੍ਰੰਥ ਜੀ ਸਾਹਿਬ ਪਾਵਾ, ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਪਾਉਂਦਾ ਉਹ ਨਿਹਾਲ ਹੋ ਜਾਂਦਾ ਹੈ, ਦਇਆ ਸਿੰਘ ਆਦ ਹੈ ਪੰਜ ਪਿਆਰੇ, ਦਇਆ ਸਿੰਘ ਆਦ ਲੈ ਕੇ ਜੋ ਪੰਜ ਪਿਆਰੇ ਹਨ, ਹਜੂਰ ਸਤਿਗੁਰੂ ਰਹਿਣੇ ਵਾਲੇ, ਸਤਿਗੁਰੂ ਦੇ ਹਜੂਰ ਲਿਖਤ ਵਰਤੀ ਰਹਿਣ ਵਾਲੇ ਹਨ, ਅੰਮ੍ਰਿਤ ਛਕਾ ਗੁਰੂ ਕੋ ਧਾਰ, ਇਹ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਨੂੰ ਧਾਰਨ ਕਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾ, ਸ੍ਰੀ ਗੁਰੂ ਸਾਹਿਬ ਜੀ ਧਾਰਨਗੇ ਮੁਕਤ ਕਰਨਗੇ ਉਹਨਾਂ ਪ੍ਰਾਣੀਆਂ ਦੇ ਤਾਂ,
ਸਮਾਈ ਗੁਰੂ ਗ੍ਰੰਥ ਜੀ ਅੰਤਰ ਜਾਮੀ ਗੁਰੂ ਗ੍ਰੰਥ ਸਾਹਿਬ ਜੀ ਅੰਤਰ ਜਾਮੀ ਵੀ ਹਨ ਮਨ ਕੀ ਜਾਨ ਉਪਦੇਸ਼ ਸੁਆਮੀ ਮਨ ਦੀ ਹਾਲਤ ਨੂੰ ਜਾਣ ਕੇ ਗੁਰੂ ਸਾਹਿਬ ਉਪਦੇਸ਼ ਦੱਸਦੇ ਹਨ ਪ੍ਰਤੱਖ ਗੁਰੂ ਹੈ ਤਾਰਨ ਹਾਰ ਪ੍ਰਤੱਖ ਗੁਰੂ ਹੈ ਸਤਿਗੁਰੂ ਜੀ ਤਾਰਨ ਵਾਲੇ ਅੱਖਰ ਰੋਮ ਹੈ ਸਭ ਜਿਸ ਧਾਰ ਸਾਰੇ ਜਿਹੜੇ ਅੱਖਰ ਨੇ ਰੋਮ ਹਨ ਸੱਚੇ ਪਾਤਸ਼ਾਹ ਦੇ ਧਾਰਨ ਕੀਤੇ ਹੋਏ ਰਾਗ ਅੰਗ ਪ੍ਰਤੱਖ ਸਰੂਪ ਅੰਗ ਨੇ ਪ੍ਰਤੱਖ ਸਰੂਪ ਹੈ ਜੋ ਪੜ੍ਹੇ ਸ਼ਰਧਾ ਬਚਨੇ ਅਨੂਪ ਜਿਹੜਾ ਪੜ੍ਹੇ ਬਚਨ ਉਪਮਾ ਤੋਂ ਰਹਿ ਸਰਧਾ ਦੇ ਨਾਲ ਬੋਲਣ ਸਾਥ ਕਮਾਵਾ ਬਾਣੀ ਸਤਿਗੁਰਾਂ ਦੇ ਮਹਾਂਵਾਕ ਦੇ ਬੋਲਣ ਨਾਲ ਬਾਣੀ ਨੂੰ ਕਮਾਉਣਾ ਕਰੇ ਸੁਣਾ ਧੁਨੀ ਅੰਮ੍ਰਿਤ ਰਸ ਮਾਣੀ ਇਹ ਧੁਨੀ ਨੂੰ ਸੁਣ ਕਰਕੇ ਅੰਮ੍ਰਿਤ ਰਸ ਨੂੰ ਮਾਣਨਾ ਕਰੇ ਅਨਹਤ ਬਾਣੀ ਗੁਰੂ ਗ੍ਰੰਥ ਇਹ ਮਾਸਟਰ ਰਹਿਤ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ ਨਾਸ ਰਹਿਤ ਪਦ ਦਾਤੀ ਪੰਥ ਮਾਸਟਰ ਰਹਿਤ ਹੈ ਪਦ ਦਾਤੀ ਪੰਥ ਅਵਨਾਸੀ ਪਦ ਪੰਥ ਨੂੰ ਬਖਸ਼ਣ ਵਾਲੀ ਹੈ ਅਨਹਦ ਸ਼ਬਦ ਇੱਕ ਰਸ ਗਾਵਾ ਇੱਕ ਰਸ ਜਿਹੜਾ ਗਾਉਣੇ ਹੱਦ ਤੋਂ ਰਹਿਤ ਸ਼ਬਦ ਹੈ ਵਾਹਿਗੁਰੂ ਕੋ ਹਿਰਦੈ ਵਸਾਵਾ ਵਾਹਿਗੁਰੂ ਮੰਤਰ ਨੂੰ ਹਿਰਦੇ ਚ ਵਸਾਉਣਾ ਕਰੇ ਪੰਚ ਤੱਤ ਤੇ ਪਰੇ ਜੋ ਪਿਆਰਾ ਜਿਹੜਾ ਪੰਜਾਂ ਤੱਤਾਂ ਤੋਂ ਪਿਆਰਾ ਪਰੇ ਹੈ ਪਰਮੇਸ਼ਰ ਪੰਚ ਕੋਸ਼ ਤੇ ਜਾਨੋ ਨਿਆਰਾ ਪੰਜਾਂ ਕੋਸ਼ਾਂ ਤੋਂ ਰਹਿਦਾ ਹੈ ਜਾਣਨ ਕਰੋ ਦਸਵਾਂ ਆਪੇ ਦੁਆਰਾ ਉਹੀ ਦਸਵਾਂ ਰੂਪ ਹੈ ਦਸਵਾਂ ਦੁਆਰ ਰੂਪ ਦੀ ਆਪ ਹੈ ਸੂਰਜ ਕੋਟ ਨਾ ਸਮੇਂ ਉਹਦੇ ਆ ਰਹਾ ਕਰੋੜਾਂ ਸੂਰਜ ਵੀ ਉਹਦੇ ਪ੍ਰਕਾਸ਼ ਦੇ ਬਰਾਬਰ ਨਹੀਂ ਹੋ ਸਕਦੇ ਜੋਤ ਰੂਪ ਸਵੈ ਅਨੁਭਵ ਰੂਪ ਸਵੈ ਦਾ ਪ੍ਰਕਾਸ਼ ਰੂਪ ਜੋਤੀ ਸਰੂਪ ਹੈ ਆਪਣੇ ਆਪ ਤੋਂ ਪ੍ਰਕਾਸ਼ਵਾਨ ਸਦਾ ਪ੍ਰਕਾਸ਼ ਸਤ ਚੇਤ ਅਨੂਪ ਸਦਾ ਪ੍ਰਕਾਸ਼ ਰੂਪ ਹੈ ਸਤ ਚੇਤ ਨੂੰ ਉਪਮਾ ਤੋਂ ਰਹਿ ਜਾ ਉਹ ਪਰਮੇਸ਼ਰ ਆਨੰਦ ਅਖੰਡ ਹੋਏ ਗੁਰ ਧਿਆਈ ਗੁਰੂ ਸਾਹਿਬ ਨੂੰ ਧਿਆਈਏ ਤਾਂ ਇੱਕ ਰਸ ਆਨੰਦ ਪ੍ਰਾਪਤ ਹੁੰਦਾ ਹੈ ਗੁਰੂ ਗ੍ਰੰਥ ਪ੍ਰਤੱਖ ਤਰਾਈ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਤਾਰਦੇ ਹਨ ਕਵਿਤ ਪਰਮ ਵਿਮੁਖਤਾ ਕੇ ਕੂਲ ਕੋ ਖਾਰ ਕਰ ਜਿਹੜਾ ਧਰਮ ਹੈ ਜੀਆਂ ਦੇ ਹਿਰਦੇ ਚ ਤੇ ਬੇਮੁਖਤਾ ਹੀ ਹੈ ਦੋਹਾਂ ਕਿਨਾਰਿਆਂ ਨੂੰ ਕੱਟ ਦਿੰਦਾ ਹੈ ਸਿੱਖਣ ਸੁਰਤ ਦਰ ਚੱਲੇ ਪ੍ਰਵਾਹ ਹੈ ਸਿੱਖਾਂ ਦੇ ਕੰਨਾਂ ਦੇ ਰਾਹੀਂ ਅੰਦਰੇ ਪ੍ਰਵਾਹ ਚੱਲਣ ਵਾਲਾ ਹੈ ਦੰਭਨ ਪਖੰਡਨ ਕੇ ਤਰ ਕੋ ਉਪਾਰ ਮੂਲ ਪਖੰਡ ਤੇ ਦੰਭ ਦੇ ਦਿਰਸ਼ਾਂ ਨੂੰ ਕੱਟ ਦਿੰਦਾ ਮੁੱਢੋ ਹੀ ਇਹ ਬੁੱਧ ਰੂਪ ਸਿੱਪੀ ਜਹੈ ਲਾਲਸ ਉਮਾਹ ਹੈ ਲਾਲਸ ਉਤਸ਼ਾਹ ਹੈ ਪਰਮੇਸ਼ੁਰ ਦੀ ਪ੍ਰਾਪਤੀ ਦੀ ਸ਼ਾਂਤੀ ਬੂੰਦ ਸਿੱਖਿਆ ਸਿੱਖਿਆ ਗੁਰੂ ਗ੍ਰੰਥ ਸਾਹਿਬ ਦੀ ਸ਼ਾਂਤੀ ਬੂੰਦ ਦੀ ਨਿਆਈ ਹੈ ਸ਼ਬਦ ਗੁਰਦੇਵ ਜੀ ਕੋ ਸ਼ਬਦ ਹੈ ਸਰਦਾ ਸੰਯੁਕਤ ਲਾਇਟ ਹਿਰਦੇ ਮੇ ਸਮਾਹੇ ਹੈ ਜਿਹੜਾ ਸਰਦਾ ਦੇ ਸੰਯੁਕਤ ਲਵੇਗਾ ਉਹ ਹਿਰਦੇ ਜਿਹੜਾ ਮਨ ਮਸਤ ਹੋ ਜਾਏਗਾ ਗਿਆਨ ਰੂਪ ਮੋਤੀ ਤਾਈ ਫਿਰ ਬ੍ਰਹਮ ਗਿਆਨ ਰੂਪੀ ਮੋਤੀ ਉਹਦੇ ਪੈਦਾ ਹੋਵੇਗਾ ਕਰੇ ਉਤਪੰਨ ਇਹੋ ਉਤਪੰਨ ਹੋਵੇਗਾ ਕਰੇਗਾ ਮਰੋ ਜੀਓ ਜੀਵ ਮਰੇ ਜਿਹੜਾ ਮਰੇ ਜੀਰਾ ਲਿਆਉਂਦਾ ਸਿੱਖੀਆਂ ਨੂੰ ਇਸੇ ਤਰ੍ਹਾਂ ਜੀਵ ਭਾਲ ਤੋਂ ਜਿਹੜਾ ਮਰੇਗਾ ਕੋਈ ਨਰ ਪਾਹੇ ਹੈ ਉਹ ਪੁਰਖੇ ਦਾਤ ਪ੍ਰਾਪਤ ਕਰੇਗਾ ਸਿੱਖਣ ਇਸ਼ਨਾਨ ਯੋਗ ਦੀ ਬਾਣੀ ਜਿਹੜੀ ਹੈ ਅੰਮ੍ਰਿਤ ਦੀ ਨਦੀ ਹੈ ਸਿੱਖਾਂ ਦੇ ਇਸ਼ਨਾਨ ਕਰਨ ਦੇ ਲਾਇਕ ਹੈ ਨਦੀ ਗੁਰਬਾਣੀ ਗੁਰਬਾਣੀ ਨਦੀ ਦੀ ਨਿਆਈ ਹੈ ਘਾਟ ਸਤਸੰਗ ਵਿੱਚ ਘਾਟ ਵਿੱਚ ਮਿਲ ਕੇ ਚੱਲ ਮਨ ਨਾਤ ਹੈ ਚੱਲ ਕੇ ਮਨ ਦਾ ਇਸ਼ਨਾਨ ਕਰਦੇ ਹਨ ਕਾਮਨਾ ਮਿਟਾਏ ਆਪਣੇ ਜੰਮਣ ਮਰਦੀਆਂ ਕਾਮਨਾ ਮੇਟ ਲੈਂਦੇ ਹੈ ਨਿਹਕਾਮਤਾ ਕੋ ਅੰਗੀਕਾਰ ਗ੍ਰਹਿਣ ਕਰ ਲੈਂਦੇ ਹਨ ਕ੍ਰੋਧ ਕੋ ਅਭਾਵ ਕ੍ਰੋਧ ਨੂੰ ਮੇਟ ਲੈਂਦੇ ਹਨ ਪੁਰਖ ਸ਼ਾਂਤ ਹਿਰਦੇ ਮੇ ਸੁਹਾਤ ਹਿਰਦੇ ਸ਼ਾਂਤੀ ਸੋਏ ਆਉਂਦੀ ਹੈ ਰਜੋ ਗੁਣ ਤਮੋ ਗੁਣ ਰਜੋ ਗੁਣ ਦੇ ਤਮੋ ਗੁਣ ਨੂੰ ਸਤੋ ਗੁਣ ਤਿਆਗ ਕਰ ਤਿੰਨੋ ਗੁਣਾਂ ਨੂੰ ਤਿਆਗ ਕੇ ਏਕੋ ਪ੍ਰਮਾਤਮਾ ਮੈਂ ਬਿਰਤੀ ਚਕਾਤ ਹੈ ਦੀ ਬਿਰਤੀ ਟਿਕ ਜਾਂਦੀ ਹੈ ਅਤਿਅੰਤ ਕਰਕੇ ਐਸਾ ਲਾਭ ਹੋਏ ਗੁਰਬਾਣੀ ਮੈਂ ਇਸ਼ਨਾਨ ਕਰੇ ਗੁਰਬਾਣੀ ਚ ਸਰਵਣ ਮੈਨੂੰ ਇਸ਼ਨਾਨ ਰੂਪ ਇਸ਼ਨਾਨ ਕਰਦਾ ਹੈ ਸ਼ੁੱਧ ਬ੍ਰਹਮ ਰੂਪ ਅਨੁਭਵ ਵਿਖਿਆ
ਜਾਤ ਹੈ ਸ੍ਰੀ ਦੇਵ ਦਾ ਪ੍ਰਗਟ ਹੋਇਆ ਹੁੰਦਾ ਹੈ ਨਾਮ ਦਾਤਾ ਪ੍ਰੇਮ ਦਾਤਾ ਸਾਹਿਬ ਜੀ ਨਾਮ ਦੇ ਦਾਤੇ ਹੈ ਮਹਾਰਾਜ ਸਾਹਿਬ ਪ੍ਰੇਮ ਦੇ ਦਾਤੇ ਹਨ ਸ਼ਾਂਤ ਸੁਖ ਸੇਮ ਦਾਤਾ ਸ਼ਾਂਤੀ ਦੇ ਦਾਤੇ ਹੈ ਸੁਖ ਦੇ ਦਾਤੇ ਹੈ ਮੁਕਤੀ ਦੇ ਦਾਤੇ ਹਨ ਗਿਆਨ ਨਿਤ ਨੇਮ ਦਾਤਾ ਸੱਚ ਸਿਰਤਾਜ ਹੈ ਜੋ ਨਿਤਨੇਮ ਨੂੰ ਗਿਆਨ ਦੇ ਦੇਣ ਵਾਲਾ ਸੱਚਾ ਸ਼੍ਰੋਮਣੀ ਹੈ ਸਾਰਿਆਂ ਦਾ ਸਤ ਦਾਤਾ ਮਤ ਦਾਤਾ ਬੁੱਧੀ ਦੇ ਦੇਣ ਵਾਲਾ ਹੈ ਮੰਨੇ ਪਤ ਦਾਤਾ ਇੱਜ਼ਤ ਦੇ ਦੇਣ ਵਾਲਾ ਹੈ ਧੀਰਜ ਤੇ ਜਤ ਦਾਤਾ ਤੇ ਜਨਸਤ ਦੇ ਦੇਣ ਵਾਲਾ ਹੈ ਨਿਮਰਤਾ ਵਿਰਾਜ ਹੈ ਵਿਰਾਜ ਜਾਂਦੀ ਆ ਕੇ ਵਿਰਾਜ ਤੇ ਤਿਆਗ ਦਾਤਾ ਤਿਆਗ ਦੇਣ ਵਾਲਾ ਹੈ ਪੂਰਨ ਸੁਭਾਗ ਦਾਤਾ ਸੁਭਾਗੋਂ ਦੇ ਦੇਣ ਵਾਲਾ ਹੈ ਵਿਦਿਆ ਸੋ ਰਾਗ ਦਾਤਾ ਵਿਦਿਆ ਦੇ ਦੇਣ ਵਾਲੇ ਰਾਗ ਆਦਿਕਾਂ ਦੀ ਵਿਦਿਆ ਦੇ ਵੀ ਦਾਤੇ ਹਨ ਦਾਤਾ ਯੋਗ ਸਾਜ ਹੈ ਸਾਜੋ ਸਮਾਨ ਦੇ ਵੀ ਦੇਣ ਵਾਲੇ ਹੈ ਦਾਤੇ ਰਾਜ ਦਾਤਾ ਤੇਜ ਦਾਤਾ ਰਾਜ ਦੇ ਦੇਣ ਵਾਲੇ ਤੇਜੀ ਦੇ ਦੇਣ ਵਾਲੇ ਦਾਤੇ ਹਨ ਅੰਮ੍ਰਿਤ ਰੇਜ ਦਾਤਾ ਰਜਾ ਦੇਣ ਵਾਲਾ ਦਾਤਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਚੋ ਮਹਾਰਾਜ ਹੈ ਸੱਚੇ ਮਹਾਰਾਜ ਹਨ ਚਾਰੋ ਚੱਕ ਨਵ ਖੰਡ ਵਿੱਚ ਨਵਾਂ ਖੰਡਾਂ ਵਿੱਚ ਸੱਤ ਦੀਪ ਬ੍ਰਹਿਮੰਡ ਸਾਰਿਆਂ ਬ੍ਰਹਿਮੰਡਾਂ ਵਿੱਚ ਉੱਤਰ ਦੱਖਣ ਪੂਬ ਉੱਤਰ ਦੱਖਣ ਪੂਰਵ ਪੱਛਮ ਵਿੱਚ ਪੱਛਮ ਮੈਂ ਜਾਈਏ ਜਾਣਾ ਕਰੀਏ ਸਭ ਥਾਂ ਨਾਮ ਧਿਆਵਰ ਸਾਰੇ ਥਾਂ ਚ ਨਾਮ ਧਿਆਇਆ ਜਾਂਦਾ ਹੈ ਗੁਰੂ ਗ੍ਰੰਥ ਕੋ ਮਨਾਵਰ ਸਾਹਿਬ ਨੂੰ ਮਨਾਉਂਦੇ ਹਨ ਭੇਟਾ ਪ੍ਰਸ਼ਾਦ ਆਵਾ ਇਛਕੋ ਪੁਰਾਈਏ ਪ੍ਰਸ਼ਾਦ ਲੈ ਕੇ ਭੇਟਾਂ ਦਾ ਇੱਛਾ ਪੂਰੀਆਂ ਕਰ ਲੈਂਦਾ ਹੈ ਸ੍ਰੀ ਹਰ ਮੰਦਰ ਮੈਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਤਾਲ ਮਧ ਦੇ ਵਿੱਚ ਪੂਜਾ ਗੁਰੂ ਗ੍ਰੰਥ ਹੋਵੇ ਗੁਰੂ ਗ੍ਰੰਥ ਸਾਹਿਬ ਦਾ ਹੀ ਪੂਜਨ ਹੁੰਦਾ ਹੈ ਕੀਰਤਨ ਗਾਇਆ ਗਾਇਆ ਜਾਂਦਾ ਹੈ ਦੀਨ ਦੁਨੀ ਨਾਮ ਰੱਖ ਦੀਨ ਦੁਨੀਆਂ ਚ ਲੋਕ ਪਲੋਕ ਚ ਨਾਮ ਦੁਆਰਾ ਰੱਖਿਆ ਕਰਨ ਵਾਲੇ ਧਰਮ ਅਰਥ ਮੋਖ ਦਾਤਾ ਅਰਥ ਮੁਕਤੀ ਦੇ ਦੇਣ ਵਾਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਦਾ ਹੀ ਮਨਾਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਦਾ ਮਨਾਉਣਾ ਕਰੀਏ ਜੋਈ ਜੋਈ ਫਲ ਚਾਹੀਏ ਜਿਹੜੇ ਜਿਹੜੇ ਫਲ ਦੀ ਇੱਛਾ ਹੋਵੇ ਗੁਰਾਂ ਤੇ ਪਾਈਏ ਕਰਕੇ ਗੁਰੂ ਸਾਹਿਬ ਤੋਂ ਪਾ ਲਈਦੇ ਹਨ ਜਗ ਤੇ ਉਧਾਰ ਹਿੱਤ ਦੀਆ ਸਤ ਨਾਮ ਹੈ ਸੱਚਾ ਨਾਮ ਮਾਰਨ ਬਖਸ਼ਿਆ ਸੰਤ ਭਗਤ ਨਾਮ ਧਿਆਵੇ ਸੰਤ ਭਗਤ ਹੈ ਜਿਹੜੇ ਨਾਮ ਧਿਆਉਂਦੇ ਹੈ ਰਿਸ਼ੀ ਮੁਨੀ ਲਿਵ ਲਾਵੇ ਰਿਸ਼ੀ ਦੇ ਮੁਨੀ ਸਾਰੇ ਵਿੱਚ ਨੂੰ ਜੋੜਦੇ ਹੈ ਸਿੱਧ ਦੇਵ ਪੀਰ ਗਾਵੇ ਸਿੱਧ ਦੇ ਦੇਵ ਤੇ ਪੀਰ ਸਾਰੇ ਗਾਉਂਦੇ ਹੈ ਜਾਣੇ ਅਬਰਾਮ ਹੈ ਮਹਾਰਾਜ ਦੇ ਸਰੂਪ ਨੂੰ ਜਾਣਦੇ ਹਨ ਸਿੱਖ ਨਾਮ ਜਪੇ ਆਪ ਜੋ ਸਿੱਖ ਆਪ ਨਾਮ ਜਪਦੇ ਹੈ ਔਰ ਕੁਝ ਪਾਵੇ ਨਾਮ ਜਿਹੜੇ ਹੋਰ ਨਾਮ ਜਪਾਉਂਦੇ ਹੈ ਗੁਰੂ ਗ੍ਰੰਥ ਰਹੇ ਸ਼ਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਰਹਿੰਦੇ ਆਪ ਨਹੀਂ ਬਣਦੇ ਕੁਝ ਅਵਨਾਸੀ ਧਾਮ ਹੈ ਘਰ ਦੀ ਪ੍ਰਾਪਤੀ ਹੁੰਦੀ ਹੈ ਸਤਿਗੁਰੂ ਜੋਤ ਜਗ ਜੋਤ ਜਾਗ ਰਹੀ ਹੈ ਗੁਰਬਾਣੀ ਜਗਤ ਗੁਰ ਗੁਰਬਾਣੀ ਜਗ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਬਾਰ ਬਾਰ ਵੰਦਨਾ ਕਰ ਬਾਰ ਬਾਰ ਨਮਸਕਾਰ ਕਰਦੇ ਹਾਂ ਜਪੋ ਆਠੋ ਜਾਮ ਹੈ ਸੱਚੇ ਪਾਤਸ਼ਾਹ ਨੂੰ ਜਪਣਾ ਕਰੀਏ ਗੋਹਰਾ ਸਤਸੰਗਤ ਗੁਰ ਖਾਲਸਾ ਗੁਰੂ ਖਾਲਸਾ ਜੀ ਗੁਰੂ ਗ੍ਰੰਥ ਸੁਖ ਧਾਮ ਗੁਰੂ ਗ੍ਰੰਥ ਸਾਹਿਬ ਜੀ ਸੁਖਾਂ ਦੇ ਘਰ ਹਨ ਨਾਮ ਵਾਹਿਗੁਰੂ ਜਪ ਸਦਾ ਵਾਹਿਗੁਰੂ ਸਦਾ ਜਪਣਾ ਕਰੀਏ ਮਨ ਪਾਵਨ ਬਿਸਰਾਮ ਤੇਰੇ ਮਨ ਚ ਕਾ ਪਾ ਲਵੇਗਾ ਵਾਹਿਗੁਰੂ ਜੀ ਕਾ ਖਾਲਸਾ ਗੋਹਰਾ ਸਤਸੰਗਤ ਗੁਰ ਖਾਲਸਾ ਗੁਰੂ ਗ੍ਰੰਥ ਸੁਖ ਧਾਮ ਨਾਮ ਵਾਹਿਗੁਰੂ ਜਪ ਸਦਾ ਮਨ ਪਾਵੇ ਬਿਸਰਾਮ ਵਾਹਿਗੁਰੂ ਜੀ ਕਾ ਖਾਲਸਾ ਸਭ ਸੰਗਤ ਜੀ ਜਾਣ ਨੂੰ ਖੇਤੀ ਨਾ ਕਰੋ ਕੀਰਤਨ ਵੀ ਭਾਵੇਂ ਹੋਣਾ ਰਹਿ ਰਸ ਪਾਈਆਂ ਥੋੜੇ ਜਿਹੇ ਮਿੰਟ ਯਾਨੀ ਅੱਗੇ ਦੇ ਵਿੱਚ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਦਾ ਗੁਰਪੁਰਬ ਇਸ ਪ੍ਰਕਾਰ ਸੱਚਖੰਡ ਵਿੱਚ ਇਹ ਬਾਬਾ ਸਾਹਿਬ ਜੀ ਦਾ ਸਥਾਨ ਗੁਰੂ ਕਾ ਲੰਗਰ ਵਿੱਚ ਬਾਬੇ ਰਿਧਾਨ ਸਿੰਘਾਂ ਨੇ ਜਿੱਥੇ ਲੰਗਰ ਖੁਦ ਚਲਾਇਆ ਉਸ ਸਥਾਨ ਵਿੱਚ ਅੱਜ ਇਸ ਦੀਵਾਨ ਦੇਵ ਸਾਹਿਬ ਸਿੰਘ ਜੀ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਦਾ ਗੁਰਪੁਰਬ ਸੰਗਤਾਂ ਨੇ ਪਿਆਰ ਦੇ ਨਾਲ ਮਨਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।